चलो हम आप अपने विषय लाइए। सिख उन्होंने कहते हैं जेड़ा दसा गुरुआं नूं मन्नदा। साढ़े गुरु किन्ने ने? हाथ खड़ा करो, चल बोल दस। ग्यारह, ग्यारह की बारह, बारवा केड़ा दसो। हाँ जी, सात संगत गुरु ने। खालसा पंथ गुरु आ पंज प्यारे, खालसे नूं गुरियाई गद्दी दित्ती महाराज ने चमकौर विच। द्वादश रूप इदां करके सरगुरोज तो कहिंदे आ। दस गुरु साहब ने गुरु नानक देव तो गुरु गोबिंद सिंह महाराज तक दस पातशाहियां, ते दसा पातशाहियां दी दा जिहड़ा ज्ञान है ना, गुरुआं दा ज्ञान, उहनूं ज्ञान स्वरूप भी कहिंदे आ। टकसाल वाले ज्ञान स्वरूप कहिंदे ने, इत्थों वाले आत्मक जोत कहिंदे ने। हजे आत्मक जोत गलत है शब्द, आत्मक जोत नहीं, ज्ञान जोत है। दसा गुरुआं दा ज्ञान आ ग्रंथ विच, इस करके गुरु ग्रंथ साहब जी भी साडे गुरु ने। ते दसवें महाराज ने पंज प्यारे विसाखी नूं साज के सिर लै के ते चमकौर साहब दे विच पंजां खालसियां नूं गुरियाई गद्दी दित्ती। किहड़े किहड़े सी? दया सिंह, धर्म सिंह, मान सिंह, संत सिंह ते संगत सिंह। ये पंज सिख उस वेले महाराज के कोल सी चमकौर साहब। हाँ हाँ, पंज प्यारे जिहड़े सी उन्हां चों तीन प्यारे शहीद हो गए चमकौर साहब। किहड़े किहड़े होए? दया सिंह, धर्म सिंह इत्थों तक आए ने। बाकी तीन प्यारे जिहड़े सी ना, साहिब सिंह, मोहकम सिंह ते हिम्मत सिंह, ये तीन प्यारे साहिबजादे दे नाल चमकौर साहब च शहीद होए। उन्हां नूं 40 मुक्ते दित्ते, जिहड़े आनंदपुर विच 40 शहीद होए, 40 मुक्तसर साहब शहीद होए, ते 5 मुक्ते ने जिन्हां ने पहला अमृत छकिया। सब तो जदों गुरु गोबिंद सिंह ने अमृत छकाया, सब तो पहला किन्ने सिखां नूं छकाया? पंजां। उन्हां नूं कहिंदे पंज प्यारे। उहदे बाद गुरु गोबिंद सिंह ने आप अमृत छकिया पंजां। उहदे बाद फिर पंज होर खड़े हो गए, महाराज सानू भी छकाओ। देवा सिंह, राम सिंह धीर, बैर सिंह, ईशर सिंह वीर, फतेह सिंह, ये पंचों पए मुक्ते नाम गुरु कह दे। ये पंज सिख जिहड़े सी इन्हां ने अमृत छकिया सब पंजां प्यारिआं तों बाद विच। इन्हां दा नाम पंज मुक्ते, पंज मुक्ते जिन्हां ने सब तों पहला अमृत छकिया। 40 मुक्ते, उहदा सारे मुक्तिआं दी इक ही अरदास हुंदी आ। कईआं नूं भुलेखा लग जांदा वी 40 मुक्ते किहड़े। ये ज्ञानी स्वर्ण सिंह जी ने उत्थे समैथक, ते उह इदां अरदास करदे 40 मुक्ते चमकौर साहब वाले, 40 मुक्ते मुक्तसर साहब वाले। उहनां दी कमाई दा ध्यान धर के बोलो जी रहे। अच्छा, जिहड़े 40 मुक्ते हैगे ने उहनां चों इक दो मुक्तिआं दा नाम दस्सो, किसी नूं पता? हाँ दस्सो, खड़े हो जी। हाँ जी, ਇਹ ਮਾਨ ਸਿੰਘ ਤੇ ਇੱਥੇ ਸੀ ਚਮਕੌਰ ਸਾਹਿਬ, ਪਰ ਉਹ ਸ਼ਹੀਦ ਨਹੀਂ ਹੋਇਆ। ਮਾਨ ਸਿੰਘ ਗੁਰੂ ਸਾਹਿਬ ਜੀ ਦੇ ਨਾਲ ਵਾਪਸ ਆ ਗਿਆ। ਜਿਹੜੇ 40 ਸਿੰਘ ਸ਼ਹੀਦ ਹੋਏ ਉਹਨਾਂ ਦੀ ਲਿਸਟ ਸਾਡੇ ਕੋਲ ਜਵਾਨੀ ਚੇਤੇ ਦੇ ਨਾਂ, ਜਿਸ ਅਸੀਂ ਦੱਸਣਾ ਹੁੰਦਾ ਫਿਰ ਲਿਖ ਕੇ ਲਿਸਟ ਬਣਾਈ ਹੈ। ਹਾਂ ਬੋਲ। ਹਾਂ ਕੋਈ ਨਹੀਂ, ਮੈਂ ਕਿਹਦੀ ਲੋੜ ਨਹੀਂ ਰਹਿੰਦੀ। ਹਾਂ ਇਹ ਤਾਂ ਚਮਕੌਰ ਸਾਹਿਬ ਸ਼ਹੀਦ ਹੋ ਗਏ ਨਾ, ਚਲੋ ਗਿਣ ਲੈਂਦੇ ਹਾਂ ਮੁਕਤਿਆਂ 'ਚ ਵੀ ਆ ਗਏ, ਪਰ ਇਹ ਪਿਆਰੇ ਨੇ। ਅਤੇ ਦੂਸਰੇ ਮੁਕਤੇ ਨੇ ਮੁਕਤਸਰ ਸਾਹਿਬ ਵਾਲੇ। ਅਰਦਾਸ ਵਿੱਚ ਅਸੀਂ ਮੁਕਤਸਰ ਵਾਲੇ ਮੁਕਤਿਆਂ ਦਾ ਨਾਂ ਲੈਂਦੇ ਹਾਂ, ਨਾ ਚਮਕੌਰ ਵਾਲਿਆਂ ਦਾ ਲੈਂਦੇ ਹਾਂ, ਨਾ ਜਿਨ੍ਹਾਂ ਨੇ ਪਹਿਲਾਂ ਅੰਮ੍ਰਿਤ ਛਕਿਆ ਉਹਨਾਂ ਦਾ ਲੈਂਦੇ। 40 ਮੁਕਤੇ ਨੇ ਮੁਕਤਸਰ ਸਾਹਿਬ ਜਦੋਂ ਜੰਗ ਹੋਈ ਮਹਾਰਾਜ ਜੀ ਸਿੰਘਾਂ ਦੀ, ਜਿਹਦੇ 'ਚ ਮਾਤਾ ਭਾਗੋ ਜੀ, ਭਾਈ ਮਾਹ ਸਿੰਘ ਜੀ, ਮਾਹ ਸਿੰਘ ਜਿਹੜਾ ਉਹਨਾਂ 'ਚੋਂ ਮੁਖੀ ਆ। 40 ਮੁਕਤਿਆਂ ਦਾ ਜਥੇਦਾਰ ਕੌਣ ਆ? ਮਹਾ ਸਿੰਘ ਅਤੇ ਮਾਤਾ ਭਾਗੋ ਜੀ, ਜਾਂ ਮਾਤਾ ਭਾਗ ਕੌਰ ਵੀ ਕਹਿੰਦੇ, ਪਰ ਆਮ ਪ੍ਰਚਲਿਤ ਮਾਤਾ ਭਾਗੋ ਜੀ। ਚਲੋ ਬੈਠੋ, ਅਜੇ ਬੜੇ ਵਿਸ਼ੇ ਨੇ ਅਤੇ
ਅਜੇ ਤਾਂ ਅਸੀਂ ਕੰਮ ਚਾਲੂ ਕੀਤਾ, ਟਾਈਮ ਕੋਈ ਨਹੀਂ, ਇੰਨਾ ਹੋਊਗਾ। ਹਾਂ, ਜਿਹੜਾ ਖਾਲਸਾ ਉਹਨੂੰ ਕਹਿੰਦੇ ਆ ਜਿਹਨੇ ਅੰਮ੍ਰਿਤ ਛਕੇ ਅਤੇ ਰਹਿਤ ਦੀ ਕਮਾਈ ਕੀਤੀ। ਜਿਵੇਂ ਸਕੂਲੇ ਅਸੀਂ ਦਾਖਲ ਹੋ ਜਾਂਦੇ ਪਹਿਲੀ ਕਲਾਸ ਵਿੱਚ, ਪ੍ਰਾਇਮਰੀ ਦੀ ਪੜ੍ਹਾਈ ਚੱਲਦੀ ਆ ਪੰਜਵੀਂ ਕਲਾਸ ਤੱਕ, ਇਸੇ ਤਰ੍ਹਾਂ ਫਿਰ ਮਿਡਲ ਕਲਾਸ ਹੁੰਦੀ ਆ, ਫਿਰ ਹਾਈ ਸਕੂਲ ਵਿੱਚ ਜਾਂਦੇ ਹਾਂ। ਜਿਹਨੇ ਅੰਮ੍ਰਿਤ ਛਕ ਲਿਆ ਅਤੇ ਰਹਿਤ ਰੱਖਦਾ, ਕੁਰਹਿਤਾਂ ਤੋਂ ਬਚ ਕੇ ਰਹਿੰਦਾ, ਬਾਣੀ ਦਾ ਨਿਤਨੇਮ ਕਰਦਾ, ਉਹ ਪਹਿਲੀ ਜਮਾਤ ਦਾ ਵਿਦਿਆਰਥੀ। ਖਾਲਸਾ ਕਾਲਜ ਵਿੱਚ ਦਾਖਲਾ ਲੈਣ ਤੋਂ ਖਾਲਸਾ ਜਦੋਂ ਬਣਨਾ ਸ਼ੁਰੂ ਹੁੰਦਾ, ਇੱਕਦਮ ਨਹੀਂ ਬਣ ਜਾਂਦਾ। ਜਿਵੇਂ 16 ਜਮਾਤਾਂ ਪਾਸ ਕਰਨੀਆਂ ਅਤੇ 16 ਵਾਰ ਪ੍ਰੀਖਿਆ ਦੇਣੀ ਪੈਂਦੀ, 10 ਜਮਾਤਾਂ ਪਾਸ ਕਰਨੀਆਂ 10 ਵਾਰਾਂ ਪ੍ਰੀਖਿਆ ਹੁੰਦੀ, ਪਹਿਲੀ 'ਚੋਂ ਦੂਜੀ, ਦੂਜੀ 'ਚੋਂ ਤੀਜੀ। ਇਸੇ ਤਰ੍ਹਾਂ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ ਉਦੋਂ ਸਾਡੀ ਪ੍ਰੀਖਿਆ ਹੁੰਦੀ ਹੈ, ਪ੍ਰੀਖਿਆ ਵਿੱਚ ਅਸੀਂ ਫੇਲ ਹੋ ਜਾਂਦੇ। ਪਰ ਕਈ ਵਿਦਿਆਰਥੀ ਫਿਰ ਪੜ੍ਹਦੇ ਨੇ 3 ਸਾਲ, 3। ਇੱਕ ਮੁਰਾਰੀ ਬਾਪੂ ਨੇ ਕਥਾ ਸੁਣਾਈ ਵੀ ਮੈਂ 10ਵੀਂ ਦੇ ਵਿੱਚੋਂ 3 ਵਾਰ ਫੇਲ ਹੋ ਗਿਆ ਅਤੇ 4ਥੀ ਵਾਰ ਫਿਰ ਮੈਂ 10ਵੀਂ 'ਚੋਂ ਪਾਸ ਹੋਇਆ। ਇਸੇ ਵਾਰਾਂ ਕਈ ਵਾਰਾਂ ਅੰਮ੍ਰਿਤ ਛਕਦੇ ਆ, ਫਿਰ ਕੁਰਹਿਤ ਹੋ ਜਾਂਦੀ ਆ। ਕੁਰਹਿਤਾਂ ਕਿੰਨੀਆਂ ਨੇ? ਹਾਂ, ਚੱਲ ਉੱਠ ਕੇ ਦੱਸ ਕਿਹੜੀ ਕਿਹੜੀ। ਸ਼ਾਬਾਸ਼, ਠੀਕ ਠੀਕ ਬੈਠੋ। ਦੇਖੋ, ਇੱਕ ਆ ਰਹਿਤ, ਰਹਿਤ ਦਾ ਅਰਥ ਹੈ ਜਿਹੜੀਆਂ ਚੀਜ਼ਾਂ ਅਸੀਂ ਰੱਖਣੀਆਂ। ਇੱਕ ਕੱਕਾ ਲਾ ਦਿੱਤਾ ਕੁਰਹਿਤ, ਜਿਹੜੀਆਂ ਚੀਜ਼ਾਂ ਵਿਵਰਜਿਤ ਨੇ। ਜਿਵੇਂ ਡਾਕਟਰ ਕੋਲੋਂ ਦਵਾਈ ਲੈ ਕੇ ਆਈ ਦੀ ਆ, ਉਹ ਬੋਲਦਾ ਵੀ ਤੈਨੂੰ ਹੋ ਗਿਆ ਸ਼ੂਗਰ, ਤੂੰ ਖੰਡ ਨਹੀਂ ਖਾਣੀ। ਅਜੇ ਚੀਨੀ ਖਾਣੀ ਕੋਈ ਮਾੜੀ ਨਹੀਂ, ਸਾਰੇ ਖਾਂਦੇ ਨੇ, ਖੰਡ ਗੁੜ ਸ਼ੱਕਰ ਖਾਂਦੇ ਨੇ। ਪਰ ਜਿਹਨੂੰ ਸ਼ੂਗਰ ਦੀ ਬਿਮਾਰੀ ਹੋ ਜੇ, ਉਹਨੂੰ ਡਾਕਟਰ ਖੰਡ ਮਨਾ ਕਰ ਦਿੰਦੇ। ਇਸੇ ਤਰ੍ਹਾਂ ਸਿੱਖ ਵੀ ਕਈ ਤਰ੍ਹਾਂ ਦੇ ਨੇ। ਕਿੰਨੀ ਤਰ੍ਹਾਂ ਦੇ ਨੇ? ਬੈਠ ਜਾ, 3 ਤਰ੍ਹਾਂ ਦੇ। ਇੱਕ ਨੇ ਸਤੋ ਗੁਣੀ, ਇੱਕ ਨੇ ਰਜੋ ਗੁਣੀ, ਇੱਕ ਨੇ ਤਮੋ ਗੁਣੀ। ਇਹ 3 ਕਲਾਸਾਂ ਬਣਾਈਆਂ 10ਵੇਂ ਪਾਤਸ਼ਾਹ। ਸਿੱਖਾਂ ਦਾ ਇਸ਼ਟ ਕੀ ਹੈ ਦੱਸੋ? ਜੇ ਕੋਈ ਤੁਹਾਨੂੰ ਪੁੱਛੇ ਤੁਹਾਡਾ ਇਸ਼ਟ ਕੌਣ ਹੈ, ਹੈਂ, ਖੜਾ ਹੋ ਕੇ ਬੈਠ ਜਾ। ਹੈਂ, ਹਾਂ, ਸਾਡਾ ਇਸ਼ਟ ਆ ਅਕਾਲ ਪੁਰਖ ਪਰਮਾਤਮਾ, ਵਾਹਿਗੁਰੂ ਜੀ ਨੂੰ ਕਹਿੰਦੇ। ਉਸ ਅਕਾਲ ਪੁਰਖ, ਅਕਾਲ ਪੁਰਖ ਸਾਰਿਆਂ ਦਾ ਹੀ ਹੈ, ਪਰ ਉਹਦੇ ਨਾਮ ਵੱਖਰੇ ਵੱਖਰੇ ਰੱਖੇ ਨੇ। ਪਰਮਾਤਮਾ ਇੱਕ ਹੀ ਹੈ, ਜਿਵੇਂ ਪਾਣੀ ਨੂੰ ਵਾਟਰ ਕਹਿੰਦੇ ਆ, ਕੋਈ ਆਪ ਕਹਿੰਦਾ ਹੈ, ਕੋਈ ਜਲ ਕਹਿੰਦਾ, ਕੋਈ ਪਾਣੀ ਕਹਿੰਦਾ। ਇਸੇ ਤਰ੍ਹਾਂ ਪਰਮਾਤਮਾ ਤਾਂ ਇੱਕ ਹੀ ਆ, ਸਾਰੇ ਧਰਮ ਮੰਨਦੇ ਨੇ, ਦੁਨੀਆਂ ਦੇ ਜਿੰਨੇ ਧਰਮ ਨੇ ਉਹ ਸਾਰੇ ਇੱਕ ਗੱਲ ਮੰਨਦੇ ਵੀ ਪਰਮਾਤਮਾ ਇੱਕ ਹੈ, ਅਤੇ ਉਹਦੇ ਨਾਮ ਆਪਣੇ ਵੱਖਰੇ ਰੱਖੇ ਨੇ। ਕੋਈ ਉਸਨੂੰ ਕੁਝ ਕਹਿੰਦਾ, ਕੋਈ ਉਹਨੂੰ ਕੁਝ ਕਹਿੰਦਾ। ਅਕਾਲ ਪੁਰਖ ਇਸ਼ਟ ਆ ਕਿਹਨਾਂ ਦਾ? ਖਾਲਸੇ ਦਾ। ਉਹ ਖਾਲਸੇ ਨੂੰ ਸਮਝਾਉਣ ਲਈ ਅਸੀਂ ਉਹਨਾਂ ਦੀਆਂ 3 ਸ਼੍ਰੇਣੀਆਂ ਬਣਾ ਦਿੰਦੇ। ਜਿਵੇਂ ਇੱਕ ਜਮਾਤ ਆ, ਉਹਦੇ ABC 3 ਕਲਾਸ ਕਰ ਦਿੱਤੀਆਂ, ਉਹਦੇ ਵਿਦਿਆਰਥੀ ਜ਼ਿਆਦੇ ਨੇ ਅਤੇ ਉਹਨਾਂ ਨੂੰ 3 ਹਿੱਸਿਆਂ 'ਚ ਵੰਡ ਦਿੱਤਾ। ਜਾਂ ਇੱਦਾਂ ਕੀਤਾ, ਇੱਕ ਹੁਸ਼ਿਆਰ ਵਿਦਿਆਰਥੀ ਨੇ, ਉਹਨਾਂ ਦੀ ਕਲਾਸ ਵੱਖਰੀ, ਇੱਕ ਮੀਡੀਅਮ ਨੇ ਦਰਮਿਆਨੇ, ਉਹਨਾਂ ਦੀ ਕਲਾਸ ਵੱਖਰੀ, ਇੱਕ ਬਿਲਕੁਲ ਜਿਹਨਾਂ ਨੂੰ ਹੋ ਗਏ ਨੇ 8ਵੀਂ 'ਚ ਆਉਂਦੀ ਦੂਜੀ ਦੀ ਵੀ ਪੜ੍ਹਾਈ, ਉਹਨਾਂ ਦੀ ਕਲਾਸ ਵੱਖਰੀ ਕਰ ਦਿੱਤੀ। ਹੈਗੇ ਸਾਰੇ ਇੱਕੇ ਕਲਾਸ, ਹੈਗੇ ਸਾਰੇ ਖਾਲਸੇ ਨੇ, ਪਰ ਉਹਨਾਂ ਦੇ ਇਸ਼ਟ 3 ਨੇ। ਇੱਕ ਇਸ਼ਟ ਆ ਕਿਰਪਾਨ, ਸ਼ਸਤਰਾਂ ਦੀ ਪੂਜਾ ਕਰਨਾ। ਉਹ ਕਿਹਨਾਂ ਦਾ ਵਾ? ਜਿਹੜੇ ਛੱਤਰੀ ਨੇ, ਜਿਹੜੇ ਤਮੋਗੁਣੀ ਨੇ, ਜਿਹਨਾਂ ਦੇ ਵਿੱਚ ਜਜ਼ਬਾ ਲੜਨ ਦਾ, ਮਰਨ ਦਾ, ਮਾਰਨ ਦਾ। ਜਿਵੇਂ ਮਿਲਟਰੀ ਆ, ਪੁਲਿਸ ਆ, ਆਰਮੀ ਬਣਾ ਦਿੱਤੀ ਆ, ਇਸੇ ਤਰ੍ਹਾਂ 10ਵੇਂ ਪਾਤਸ਼ਾਹ ਨੇ ਆਰਮੀ ਦੀ ਤਰ੍ਹਾਂ, ਪੁਲਿਸ ਦੀ ਤਰ੍ਹਾਂ, ਸਿਪਾਹੀਆਂ ਦੀ ਵੱਖਰੀ ਕਲਾਸ ਕਰ ਦਿੱਤੀ। ਉਹਨਾਂ ਦਾ ਕੀ ਕੰਮ ਆ? ਆਪਣੀ ਵੀ ਰੱਖਿਆ ਕਰਨੀ, ਦੂਜੇ ਦੀ ਵੀ ਰੱਖਿਆ ਕਰਨੀ, ਅਤੇ ਸ਼ਸਤਰਧਾਰੀ ਰਹਿਣਾ ਹਮੇਸ਼ਾ ਵਾਸਤੇ। ਜਿਹੜਾ ਕੋਈ ਜ਼ੁਲਮ ਕਰਦਾ ਉਹਦਾ ਨਾਸ਼ ਕਰਨਾ,
ਇੱਕ ਨੇ ਰਜੋਗੁਣੀ। ਇਹ ਖਾਲਸਾ ਧਰਮ ਸ਼ਾਸਤਰ ਵਿੱਚ ਵੱਖ ਵੱਖ ਲਿਖਿਆ, ਜਿਵੇਂ ਰਹਿਤ ਸਾਰਿਆਂ ਲਈ ਇੱਕੋ ਜਿਹੀ ਆ, ਪਰ ਉਹਦੀਆਂ ਅੱਗੇ ਕਿਸਮਾਂ ਨੇ ਕਈ। ਇਸੇ ਤਰ੍ਹਾਂ ਕੁਰਹਿਤਾ ਚਾਰ ਹੀ ਨੇ, ਪਰ ਉਹਨਾਂ ਦੇ ਵੀ ਅੱਗੇ ਵਿਭਾਗ ਕੀਤੇ ਹੋਏ। ਜਿਵੇਂ ਸਭ ਤੋਂ ਪਹਿਲੀ ਕੁਰਹਿਤ ਆ ਨਸ਼ੇ, ਜਿਹਨੂੰ ਅਸੀਂ ਤੰਬਾਕੂ ਕਹਿੰਦੇ। ਤੰਬਾਕੂ ਦਾ ਅਰਥ ਇਹ ਨਹੀਂ ਕਿ ਇਕੱਲਾ ਤੰਬਾਕੂ ਨਹੀਂ ਖਾਣਾ ਅਤੇ ਸਿਗਰਟ ਪੀ ਲੈਣੀ ਜਾਂ ਨਸਵਾਰ ਲੈ ਲੈਣੀ, ਜਿਹਦੇ ਵਿੱਚ ਵੀ ਤੰਬਾਕੂ ਪਿਆ ਥੋੜ੍ਹਾ ਜਿਹਾ ਜਾਂ ਜਾਂ ਜਿਹਨਾਂ ਜਿਹਨਾਂ ਚੀਜ਼ਾਂ 'ਚ ਨਸ਼ਾ ਹੋ। ਅੱਜ ਕੱਲ੍ਹ ਤੰਬਾਕੂ ਨਾਲੋਂ ਵੀ ਖਤਰਨਾਕ ਸਮੈਕ, ਸਮੈਕ ਕਹਿੰਦੇ ਉਹਨੂੰ, ਸਮੈਕ ਦਾ ਨਸ਼ਾ। ਫਿਰ ਟੀਕੇ ਨੇ, ਨਾੜ ਦੇ ਵਿੱਚ ਟੀਕਾ ਲਾਉਂਦੇ ਨਸ਼ੇ ਦਾ। ਫਿਰ ਨਸ਼ੇ ਦੀਆਂ ਗੋਲੀਆਂ ਨੇ, ਕੋਈ ਨਸ਼ੇ ਦੀਆਂ ਗੋਲੀਆਂ ਖਾਂਦਾ। ਜਿੰਨੇ ਵੀ ਨਸ਼ੇ ਨੇ ਇਹ ਖੂਨ ਨੂੰ ਉਬਾਲਦੇ, ਜਦ ਅਸੀਂ ਖਾਂਦੇ ਹਾਂ ਨਾ ਤਾਂ ਖੂਨ ਸਾਡਾ ਜਿਹੜਾ ਗਾੜਾ ਹੋ ਜਾਂਦਾ ਪਤਲੇ, ਫਿਰ ਉਹਨਾਂ ਨੂੰ ਗਲੂਕੋਸ ਲਾਉਣਾ ਪੈਂਦਾ। ਜੇ ਜ਼ਿਆਦਾ ਹੋ ਜਾਵੇ ਤਾਂ ਗਲੂਕੋਸ ਦਾ ਖੂਨ ਥੋੜ੍ਹਾ ਪਤਲਾ ਹੋ ਜਾਂਦਾ ਅਤੇ ਛੇਤੀ ਚੱਲਦਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ, ਅਸੀਂ ਇਹ ਪਹਿਲੀ ਜਮਾਤ ਦੇ ਬੱਚਿਆਂ ਦਾ ਨਹੀਂ ਗਾ ਸਵਾਲ, ਪਹਿਲਾਂ ਅਸੀਂ ਇਹੋ ਕਹਿਣਾ ਵੀ ਤੰਬਾਕੂ ਨਹੀਂ ਵਰਤਣਾ, ਇਹ ਸਾਰਿਆਂ ਵਾਸਤੇ। ਜਦ ਇਹ ਫਿਰ ਗਹਿਰਾਈ 'ਚ ਜਾਣਾ ਨਾ ਇਹਨਾਂ ਰਹਿਤਾਂ ਦਾ, ਤਾਂ ਫਿਰ ਤੰਬਾਕੂ ਕਿਉਂ ਨਹੀਂ ਖਾਣਾ? ਇਹਦੇ ਵਿੱਚ ਨਸ਼ਾ, ਨਸ਼ੇ ਹੋਰ ਵੀ ਨੇ, ਉਹਨਾਂ ਨਸ਼ਿਆਂ ਦੇ ਵੀ ਲਾਭ ਨੇ, ਉਹਨਾਂ ਦੇ ਨੁਕਸਾਨ ਨੇ। ਜਿਵੇਂ ਸ਼ਰਾਬ ਆ, ਸ਼ਰਾਬ ਵੀ ਇੱਕ ਨਸ਼ਾ, ਪਰ ਕਈ ਸਿੱਖ ਸ਼ਰਾਬ ਪੀਂਦੇ ਨੇ ਪਰ ਉਹਨੂੰ ਗ੍ਰਹਿਤ ਨਹੀਂ ਸਮਝਦੇ। ਕਈ ਸਿੱਖ ਨੇ ਸ਼ਰਾਬ ਨੂੰ ਵੀ ਗ੍ਰਹਿਤ ਸਮਝਦੇ ਨੇ, ਅਤੇ ਦੂਸਰਾ ਬੰਦਾ ਕਨਫਿਊਜ਼ ਹੋ ਜਾਂਦਾ ਵੀ ਇਹ ਗ੍ਰਹਿਤ ਹੈ ਜਾਂ ਨਹੀਂ ਗ੍ਰਹਿਤ। ਉਹਨੂੰ ਸਮਝਾਉਣ ਲਈ ਫਿਰ ਦੱਸਣਾ ਪੈਂਦਾ ਕਿ ਦੇਖੋ, ਗੁਰੂ ਪਾਤਸ਼ਾਹ ਜੀ ਨੇ ਫੌਜ ਤਿਆਰ ਕੀਤੀ, ਉਸ ਫੌਜ ਉੱਤੇ ਸਾਰੀਆਂ ਬੰਦਿਸ਼ਾਂ ਲੱਗ ਗਈਆਂ ਜਿਹੜੀਆਂ ਬਾਣੀ 'ਚ, ਜਿਵੇਂ ਗੁਰਬਾਣੀ 'ਚ ਲਿਖਿਆ ਸ਼ਰਾਬ ਨਹੀਂ ਪੀ, ਲਿਖਿਆ ਕਿ ਨਹੀਂ ਲਿਖਿਆ? ਜਿੱਤ ਪੀਤੇ ਮਤ ਦੂਰ ਹੋਏ, ਬਰਲ ਪਏ ਵਿੱਚ ਆਏ। ਹਾਂ ਨਹੀਂ, ਇਹਨਾਂ ਦੇ ਜੇ ਭੁੱਖੇ ਗਏ ਨੇ ਨਾ। ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਝੂਠਾ ਮਤ ਮੂਲ ਨਾ ਪੀਚੇ ਏਕਾ ਪਾਰ ਵਸਾਏ। ਆਦਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ। ਆਦਿ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਬਾਣੀ ਵਿੱਚ ਆ ਗਈ ਗੱਲ, ਉਹ ਬਿਲਕੁਲ ਸਹੀ ਆ, ਉਹਦੇ ਉਲਟ ਨਹੀਂ। ਬਾਣੀਆਂ ਕਿੰਨੀਆਂ ਨੇ? ਚਾਰ। ਕਿਹੜੀਆਂ ਕਿਹੜੀਆਂ? ਜਿਹਨਾਂ ਨੂੰ ਸਿੱਖਾਂ ਨੇ ਮੰਨਣਾ, ਚਾਰ ਬਾਣੀਆਂ। ਪਹਿਲੀ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ, ਦੂਜੀ ਬਾਣੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ, ਤੀਜੀ ਬਾਣੀ ਭਾਈ ਗੁਰਦਾਸ ਜੀ ਦੀ, ਚੌਥੀ ਬਾਣੀ ਭਾਈ ਨੰਦ ਲਾਲ ਜੀ। ਇਹ ਚਾਰ ਪੱਕੀਆਂ ਬਾਣੀਆਂ ਨੇ, ਇਹਨਾਂ ਚੋਂ ਬਾਣੀਆਂ ਦਾ ਕੀਰਤਨ ਹੋ ਸਕਦਾ, ਇਹਨਾਂ ਚੋਂ ਬਾਣੀਆਂ ਦੀ ਕਥਾ ਹੋ ਸਕਦੀ ਆ। ਇਹ ਚਾਰ ਬਾਣੀਆਂ ਦੀ ਮੁੱਖ ਪ੍ਰਮਾਣ ਅਤੇ ਦ੍ਰਿਸ਼ਟਾਂਤ ਮੰਨਣਯੋਗ। ਲੋੜ ਪੈਣ 'ਤੇ ਪੰਜਵੀਂ ਬਾਣੀ ਰਹਿਤਨਾਮੇ, ਪਰ ਉਹ ਰਹਿਤਨਾਮੇ ਸਹੀ ਨੇ ਜਿਹੜੇ ਇਹਨਾਂ ਚੋਂ ਦੇ ਅਨੁਕੂਲ ਹੋਣ, ਜਿਹੜੇ ਇਹਨਾਂ ਚੋਂ ਦੇ ਪ੍ਰਤੀਕੂਲ ਹੋਣ ਉਹ ਰਹਿਤਨਾਮੇ ਵੀ ਮੰਨਣ 'ਚ ਯੋਗ ਨਹੀਂ। ਕਿਉਂਕਿ ਕਈ ਵਾਰ ਰਹਿਤਨਾਮਿਆਂ ਵਿੱਚ ਕਈਆਂ 'ਚ ਗੜਬੜ ਹੋਈ, ਕਈ ਸਹੀ ਨਹੀਂ, ਇਹਨਾਂ ਨੂੰ ਅਜੇ ਨਹੀਂ ਸਮਝ ਨਹੀਂ। ਚਲੋ, ਮੋਟੇ ਤੌਰ ਦੇ ਉੱਤੇ ਚਾਰ ਬਾਣੀਆਂ, ਆਦਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਭਾਈ ਗੁਰਦਾਸ ਦੀ ਬਾਣੀ, ਭਾਈ ਨੰਦ ਲਾਲ ਦੀ ਬਾਣੀ। ਇਹਨਾਂ ਚੋਂ ਬਾਣੀਆਂ 'ਚ ਜੋ ਲਿਖਿਆ ਨਾ, ਉਹਨੂੰ ਜਿਹੜਾ ਮੰਨਦਾ ਉਹ ਸਿੱਖਿਆ, ਜਿਹੜਾ ਨਹੀਂ ਮੰਨਦਾ ਉਹ ਸਿੱਖੀ ਤੋਂ ਖਾਰਜ ਹੈ। ਅੱਜ ਕੱਲ੍ਹ ਪੰਜਾਬ ਦੇ ਵਿੱਚ ਕਈ ਲੋਕ ਕਹਿੰਦੇ ਅਸੀਂ ਦਸਮ ਗ੍ਰੰਥ ਨੂੰ ਨਹੀਂ ਮੰਨਦੇ, ਆਦਿ ਨੂੰ ਮੰਨਦੇ, ਪਰ ਇੱਥੇ ਹਜ਼ੂਰ ਸਾਹਿਬ ਵਾਲੇ ਸਾਰੇ ਮੰਨਦੇ ਦਸਮ ਗ੍ਰੰਥ ਨੂੰ। ਤੁਹਾਡੇ 'ਚ ਕੋਈ ਹੈਗਾ ਜਿਹੜਾ ਨਹੀਂ ਮੰਨਦਾ? ਪਰ ਅਜੇ ਆਪਾਂ ਨੂੰ ਇੰਨੀ ਸਮਝ ਨਹੀਂ। ਜਿਹੜਾ ਨਹੀਂ ਮੰਨਦਾ ਉਹਨੂੰ ਵੀ ਅਸੀਂ ਮਨਾ ਸਕਦੇ, ਉਹ ਜਿੱਥੋਂ ਮਰਜ਼ੀ ਕਵੇ ਨਹੀਂ ਮੰਨਦਾ, ਉਹਦੀ ਪੁਸ਼ਟੀ ਆਦਿ ਬਾਣੀ 'ਚ ਹੋ ਜਾਂਦੀ। ਜਿਹੜੀ ਆਦਿ ਦੀ ਬਾਣੀ ਆ ਨਾ, ਉਹਦੀ ਵਿਆਖਿਆ ਦੇ ਵਿੱਚ ਹੀ ਦਸਵੇਂ ਪਾਤਸ਼ਾਹ ਦੀ ਬਾਣੀ, ਕਿਉਂਕਿ ਜਿੱਥੇ ਅਵਤਾਰਾਂ ਦਾ ਹਾਲ ਆਉਂਦਾ ਇੱਥੇ ਇੱਕ ਤੁਕ ਦੇ ਵਿੱਚ ਸਾਖੀ ਆ ਜਾਂਦੀ, ਉਹਦਾ ਵਿਸਥਾਰ ਕੀਤਾ ਦਸਮ ਗ੍ਰੰਥ। ਚਲੋ ਰਹੋ ਵਿਚਾਰ, ਇੱਕ ਗੱਲ 'ਤੇ ਆਪਾਂ ਅੱਜ ਗੱਲ ਕਰਨੀ, ਨਸ਼ਿਆਂ 'ਤੇ। ਕੁਰਹਿਤਾਂ ਵਿੱਚੋਂ ਸਭ ਤੋਂ ਵੱਡੀ ਕੁਰਹਿਤ ਕਿਹੜੀ ਆ? ਜਗਤ ਝੂਠ। ਜਗਤ ਝੂਠ ਕਿਹਨੂੰ ਆਉਂਦੇ ਆ? ਤੰਬਾਕੂ।
ਜਿਹੜੇ ਸਿੱਖ ਨੇ ਅੰਮ੍ਰਿਤਧਾਰੀ ਉਹ ਨਾ ਕਿਸੇ ਦਾ ਜੂਠਾ ਖਾਣ ਨਾ ਕਿਸੇ ਦਾ ਜੂਠਾ ਦੇਣ। ਪਰ ਜੇ ਉਹਨਾਂ ਦਾ ਪਿਆਰ ਹੋਵੇ ਕਿਸੇ ਨਾਲ ਤੇ ਜਿਹਨੇ ਅੰਮ੍ਰਿਤ ਛਕਿਆ ਨਾ, ਉਹ ਦੋਵੇਂ ਇੱਕੇ ਥਾਲੀ 'ਚ ਰੋਟੀ ਖਾ ਸਕਦੇ। ਅੰਮ੍ਰਿਤਧਾਰੀ ਦਾ ਜੂਠਾ ਅੰਮ੍ਰਿਤਧਾਰੀ ਖਾ ਸਕਦਾ ਜੇ ਉਹਦਾ ਦਿਲ ਕਰੇ। ਜੇ ਮੇਰਾ ਦਿਲ ਕਰਦਾ ਤਾਂ ਮੈਂ ਇਹਦਾ ਜੂਠਾ ਖਾ ਸਕਦਾ, ਜੇ ਇਹਦਾ ਦਿਲ ਨਹੀਂ ਕਰਦਾ ਤਾਂ ਜ਼ਬਰਦਸਤੀ ਨਹੀਂ। ਪਹਿਲਾ ਨੰਬਰ ਆ ਵੀ ਨਹੀਂ ਖਾਣਾ, ਦੂਸਰਾ ਨੰਬਰ ਆ ਕਿ ਅੰਮ੍ਰਿਤਧਾਰੀ ਦਾ ਅੰਮ੍ਰਿਤਧਾਰੀ ਖਾ ਲੈ ਤਾਂ ਕੋਈ ਪਾਪ ਨਹੀਂ, ਪਰ ਜਿਹੜਾ ਬੇਅੰਮ੍ਰਿਤੀਆ ਵਾ ਉਹਦਾ ਜੂਠਾ ਖਾਣ ਨਾਲ ਵੀ ਵਿਘਨ ਪੈਂਦਾ। ਇਸ ਕਰਕੇ ਉਹਨੂੰ ਦੁਬਾਰਾ ਅਰਦਾਸ ਕਰਾਉਣੀ ਪੈਂਦੀ ਕਈ ਕੋਈ ਨਹੀਂ ਖਾਣਾ। ਜੂਠਾ ਖਾਣਾ ਮਨਾ, ਜਿਹੜੀ ਸਾਰੀ ਦੁਨੀਆਂ ਦੀ ਜੂਠ ਆ ਨਾ ਉਹ ਤੰਬਾਕੂ। ਜਿਹਨੇ ਤੰਬਾਕੂ ਖਾ ਲਿਆ, ਪੀ ਲਿਆ, ਸੁੰਘ ਲਿਆ, ਉਹਨੇ ਸਾਰੇ ਪਾਪ ਕਰ। ਇਸ ਕਰਕੇ ਹੋਰ ਵੀ ਬੜੇ ਵੱਡੇ ਪਾਪ ਨੇ, ਪਾਪੀ ਬਹੁ ਪ੍ਰਕਾਰ ਦੇ, ਉੱਤਮ ਮੱਧਮ ਜਾਨ, ਹੱਤਿਆ ਛੇ ਪ੍ਰਕਾਰ ਦੀ, ਮਨਵੇਂ ਲਿਓ ਪਛਾਣ। ਜਿਹੜੇ ਨਸ਼ੇ ਨੇ, ਨਸ਼ਿਆਂ ਦਾ ਤਿਆਗ, ਨਸ਼ੇ ਦੇ ਵਿੱਚ ਸੁੱਖਾ ਵੀ ਆ ਜਾਂਦਾ ਭੰਗ ਵੀ, ਨਸ਼ੇ ਵਿੱਚ ਅਫੀਮ ਵੀ ਆਉਂਦੀ, ਨਸ਼ੇ ਦੇ ਵਿੱਚ ਸ਼ਰਾਬ ਵੀ ਆਉਂਦੀ, ਹੋਰ ਪੋਸਤ ਵੀ ਆਉਂਦਾ, ਟੋਡੇ ਵੀ ਆਉਂਦੇ, ਸਭ ਨਸ਼ੇ 'ਚ ਆਉਂਦੇ ਨੇ। ਪਰ ਇਹਨਾਂ ਦੀ ਵਿਵਸਥਾ ਖਾਲਸਾ ਧਰਮ ਸ਼ਾਸਤਰ ਵਿੱਚ ਵੱਖ ਵੱਖ ਲਿਖੀ। ਜਿਵੇਂ ਸੁੱਖਾ ਵਾ ਉਹ ਸਾਰਿਆਂ ਵਾਸਤੇ ਜਾਇਜ਼ ਨਹੀਂ, ਜਿਵੇਂ ਦੇਗ ਦਾ ਭੋਗ ਲੱਗਦਾ, ਇੱਥੇ ਨਿਹੰਗ ਸਿੰਘ ਰਹਿੰਦੇ ਰਹੇ ਨੇ, ਉਹ ਰਗੜਾ ਲਾ ਕੇ ਦੇਗ ਛਕਦੇ ਸੀ ਅਤੇ ਉਹਨਾਂ ਨੇ ਮਹਾਰਾਜ ਨੂੰ ਵੀ ਭੋਗ ਲਾਉਣਾ ਸ਼ੁਰੂ ਕਰ ਦਿੱਤਾ ਅਤੇ ਉਹ ਪ੍ਰਥਾ ਚੱਲ ਗਈ। 40 ਸਾਲ ਦੀ ਉਮਰ ਦੇ ਬਾਅਦ ਦੇਗ ਛਕ ਸਕਦਾ, 40 ਸਾਲ ਤੋਂ ਪਹਿਲੇ ਜਿਹਨੇ ਵਿੱਦਿਆ ਪੜ੍ਹਨੀ ਆ ਉਹ ਦੇਗ ਛਕੇਗਾ ਅਤੇ ਦਿਮਾਗ ਉਹਦਾ ਦਰੁਸਤ ਨਹੀਂ ਰਹੇਗਾ। ਜਿਹਨੇ ਪੜ੍ਹ ਲਿਖ ਲਿਆ, ਰਿਟਾਇਰਮੈਂਟ ਹੋ ਗਿਆ, ਜਿਹਨੇ ਹੁਣ ਕੋਈ ਕੰਮ ਨਹੀਂ ਕਰਨਾ, ਵਿਹਲਾ, ਉਹ ਆਪਣਾ ਦੇਗ ਛਕੇ ਅਤੇ ਭਜਨ ਕਰੇ, ਉਹਨੂੰ ਕੋਈ ਪਾਪ ਨਹੀਂ। ਇਸੇ ਤਰ੍ਹਾਂ ਅਫੀਮ ਦੇ ਬਾਰੇ ਪ੍ਰੇਮ ਸਮਾਰਕ ਵਿੱਚ ਲਿਖਿਆ ਕਿ ਕਿਸੇ ਵੇਲੇ ਸਰੀਰ ਨੂੰ ਕੋਈ ਪੀੜਾ ਹੋ ਰਹੀ ਆ ਅਤੇ ਉਹ ਦਵਾਈ ਦੇ ਤੌਰ ਦੇ ਉੱਤੇ ਜੇ ਦੋ ਰੱਤੀਆਂ ਅਫੀਮ ਖਾ ਵੀ ਲਏ ਤਾਂ ਉਹਨੂੰ ਕੋਈ ਪਾਪ ਨਹੀਂ। ਪਰ ਜਿਹੜਾ ਕਰਮ ਕਰਨ ਵਾਸਤੇ ਜ਼ਿਆਦਾ ਅਫੀਮ ਖਾਣੀ ਆ ਉਹ ਪਾਪ ਆ। ਇਸੇ ਤਰ੍ਹਾਂ ਸ਼ਰਾਬ ਆ, ਸ਼ਰਾਬ ਦੀ ਤਾਂ ਮਨਾਹੀ ਲਿਖੀ ਗੁਰੂ ਗ੍ਰੰਥ ਸਾਹਿਬ ਵਿੱਚ ਰਹਿਤਨਾਮੇ 'ਚ। ਰਹਿਤਨਾਮੇ 'ਚ ਲਿਖਿਆ ਗੁਰੂ ਕਾ ਸਿੱਖ ਸ਼ਰਾਬ ਕਦੀ ਨਾ ਪੀ। ਜਿਵੇਂ ਰਹਿਤਨਾਮੇ 'ਚ ਲਿਖਿਆ ਗੁਰੂ ਕਾ ਸਿੱਖ ਹੋਏ ਕੇਸ ਮਨਾਏ ਦੇਵੇ ਤਿਸ ਕੀ ਜੜ ਸੁੱਕੀ, ਜਿਹੜੀ ਸਿੱਖੀ ਦੀ ਵੇਲ ਆ ਜੇ ਕੇਸ ਮਨਾਤੇ ਤਾਂ ਸੁੱਕ ਗਏ। ਜੇ ਮੋਨੇ ਦਾ ਬੇਟਾ ਕੇਸ ਰੱਖ ਲਵੇ ਤੇ ਉਹਦੀ ਜੜ ਹਰੀ, ਫਿਰ ਅੰਮ੍ਰਿਤ ਛਕ ਲਏ ਉਹਦੀ ਜੜ ਹਰੀ ਹੋ ਜਾਊਗੀ। ਇਸ ਵਾਸਤੇ ਕੋਈ ਵੀ ਨਸ਼ਾ ਜਿਹੜਾ ਨਹੀਂ ਕਰਦਾ ਉਹ ਖਾਲਸਾ, ਜਿਹੜਾ ਥੋੜ੍ਹਾ ਜਿਹਾ ਵੀ ਨਸ਼ਾ ਕਰਦਾ ਉਨੇ ਪ੍ਰਸੈਂਟ ਉਹ ਖਾਲਸਾ ਨਹੀਂ। ਉਹਨਾਂ ਦੇ 10 ਗੁਣ ਲਿਖੇ ਨੇ, 10 ਵਿਵਰਜਿਤ, 10 ਗ੍ਰਾਹੀ, 10 ਤਿਆਗੀ। 10 ਗੱਲਾਂ ਦਾ ਤਿਆਗ ਕਰੇ ਜਿਹੜਾ ਖਾਲਸਾ, 10 ਗੁਣਾਂ ਦਾ ਧਾਰਨੀ ਹੋਵੇ। ਉਹ ਅਜੇ ਤੁਹਾਨੂੰ ਲੈਸਨ ਬਾਅਦ ਵਿੱਚ ਦੱਸਣਾ ਉਹ ਕਿਹੜੇ ਕਿਹੜੇ 10 ਗੁਣ। ਅਜੇ 5 ਕਾਰ ਦੀ ਰਹਿਤ ਰੱਖਣੀ ਅਤੇ 4 ਗ੍ਰਹਿਤਾਂ ਤੋਂ ਬਚਣਾ, ਇਹ ਪਹਿਲਾ ਲੈਸਨ। ਜਿਵੇਂ ਪਹਿਲੀ ਤੋਂ ਲੈ ਕੇ 8ਵੀਂ ਤੱਕ ਜਾਂ 10ਵੀਂ ਤੱਕ ਜਾਂ 12ਵੀਂ ਤੱਕ ਕੁਝ ਅਸੂਲ ਨੇ, ਫਿਰ ਜਦੋਂ ਕੋਈ ਬੱਚਾ ਯੂਨੀਵਰਸਿਟੀ 'ਚ ਜਾਂਦਾ ਉੱਥੋਂ ਦੀ ਪੜ੍ਹਾਈ ਬਦਲ ਜਾਂਦੀ, ਫਿਰ ਉਹ ਨਿਯਮ ਨਹੀਂ ਰਹਿੰਦੇ। ਜਿਵੇਂ ਜਿਹੜੇ ਸਕੂਲ ਦਾ ਯੂਨੀਫਾਰਮ ਕੋਈ ਪੜ੍ਹ ਰਿਹਾ, ਆਂਧਰਾ ਸੰਮਤੀ ਜਾਂ ਕਲਾ ਮੰਦਰ ਉਹ ਗਿਆਨ ਮਾਤਾ, ਜਿਹੜੇ ਸਕੂਲੇ ਪੜ੍ਹਦਾ ਉਹੋ ਜਿਹਾ ਡਰੈਸ ਪਾ ਕੇ ਜਾਣਾ ਪੈਂਦਾ। ਜਦੋਂ ਸਕੂਲਾਂ ਤੋਂ ਯੂਨੀਵਰਸਿਟੀ ਚਲੇ ਜਾਂਦੇ ਫਿਰ ਉਹ ਡਰੈਸ ਨਹੀਂ ਰਹਿ ਜਾਂਦੇ, ਫਿਰ ਉਹ ਡਰੈਸ ਬਦਲ ਜਾਂਦੇ। ਇਸੇ ਤਰ੍ਹਾਂ ਜਿਹੜੀਆਂ 4 ਕੁਰਹਿਤਾਂ ਨੇ ਉਹਨਾਂ 'ਚੋਂ ਸਭ ਤੋਂ ਵੱਡੀ ਕੁਰਹਿਤ ਕੀ ਆ? ਨਸ਼ੇ। ਨਸ਼ਿਆਂ 'ਚੋਂ ਸਭ ਤੋਂ ਭੈੜਾ ਨਸ਼ਾ ਕਿਹੜਾ? ਤੰਬਾਕੂ ਦਾ। ਗੁਰੂ ਜੀ ਨੇ ਕਿਹਾ ਨਸ਼ੇ ਇੱਥੋਂ ਤੱਕ ਛੱਡ ਦਿਓ, ਸਭ ਤੋਂ ਸਸਤਾ ਨਸ਼ਾ ਕਿਹੜਾ? ਤੰਬਾਕੂ ਦਾ। ਕੋਈ ਉਦੋਂ ਹੀ ਚੱਪੀ ਜਾਂਦੇ ਆ, ਕੋਈ ਉਹਦੀਆਂ ਸਿਗਰਟਾਂ ਬੀੜੀਆਂ ਕਈ ਕੁਝ ਬਣਦਾ, ਚਲੋ ਰੋ ਛੱਡੋ। ਇੱਕ ਵਾਰ ਅਸੀਂ ਕਥਾ ਕਰ ਰਹੇ ਸੀ ਤਖ਼ਤ ਸਾਹਿਬ ਦੇ ਉੱਤੇ ਅਤੇ ਬਾਬਾ ਸੰਤਾ ਸਿੰਘ ਬਹਿ ਕੇ ਸੁਣ ਰਿਹਾ ਸੀ ਵੱਡੇ ਦਲ ਦਾ ਜਥੇਦਾਰ, ਅਤੇ ਅਸੀਂ ਤੰਬਾਕੂ ਸ਼ਬਦ ਵਰਤਿਆ। ਉਹ ਬਾਅਦ ਵਿੱਚ ਕਹਿੰਦੇ ਗਿਆਨੀ ਸਿੰਘ ਜੀ ਤਖ਼ਤ ਸਾਹਿਬ 'ਤੇ ਤੰਬਾਕੂ ਸ਼ਬਦ ਨਹੀਂ ਵਰਤਣਾ, ਜਗਤ ਝੂਠ ਕਿਹਾ ਕਰੋ। ਮੈਂ ਕਿਹਾ ਜੀ ਸੱਤ ਵਜੇ ਤੰਬਾਕੂ ਇੰਨਾ ਭੈੜਾ ਵਾ ਉਹਦਾ ਨਾਂ ਲੈਣਾ ਨਹੀਂ ਭੈੜਾ। ਜਿਵੇਂ ਕਈ ਬੰਦੇ ਇਹੋ ਜਿਹੇ ਕਹਿੰਦੇ ਇਹਦਾ ਨਾਮ ਹੀ ਲਿਆਉਣਾ ਮਾੜਾ, ਉਹਦਾ ਖਾਲਸੇ ਨੇ ਨਾਂ ਕੀ ਰੱਖਿਆ? ਜਗਤ ਝੂਠ। ਜਿਹੜਾ ਤੰਬਾਕੂ ਖਾਣ ਵਾਲਾ ਉਹਦੇ ਹੱਥ ਦਾ ਪਾਣੀ ਵੀ ਨਹੀਂ ਪੀਣਾ,
ਉਹਦੇ ਹੱਥ ਦੀ ਰੋਟੀ ਨਹੀਂ ਖਾਣੀ। ਇਸ ਕਰਕੇ ਸੰਕੋਚ ਰੱਖਣਾ ਚਾਹੀਦਾ। ਸੱਚਖੰਡ ਤੋਂ ਲੰਗਰ ਸਾਹਿਬ ਤੋਂ ਲੈ ਕੇ ਇੱਥੋਂ ਦਾ ਕੋਈ ਬੀੜੀ ਸਿਗਰਟ ਨਹੀਂ ਪੀਂਦਾ। ਜੇ ਕੋਈ ਪੀਵੇ ਤਾਂ ਉਸੇ ਵੇਲੇ ਲੋਕ ਹਟਾ ਦਿੰਦੇ ਨੇ। ਚਾਹੀਦਾ ਤਾਂ ਇਹ ਆ ਵੀ ਸਾਰਾ ਸ਼ਹਿਰ ਦੇ ਪਵਿੱਤਰਤਾ ਦਾ ਕਰਾਰ ਮਿਲ ਜਾਵੇ, ਪਰ ਗੌਰਮੈਂਟ ਮੰਨਦੀ ਨਹੀਂ ਅਜੇ। ਅੰਮ੍ਰਿਤਸਰ ਨੂੰ ਵੀ ਅਜੇ ਪਵਿੱਤਰਤਾ ਦਾ ਦਰਜਾ ਨਹੀਂ ਮਿਲਿਆ। ਉੱਥੇ ਵੀ ਲੋਕ ਬਾਜ਼ਾਰਾਂ ਦੇ ਵਿੱਚ ਸਿਗਰਟਾਂ ਪੀਂਦੇ ਨੇ, ਪਰ ਜਿੱਥੇ ਕੋਈ ਖਾਲਸਾ ਦਿਸਦਾ ਉਸੇ ਵੇਲੇ ਡਰਦੇ ਮਾਰੇ ਬੰਦ ਕਰਦੇ ਨੇ। ਚਾਰ ਵੱਜਰ ਗ੍ਰਹਿਤਾਂ ਨੇ, ਜਿਹਦੇ ਵਿੱਚੋਂ ਸਭ ਤੋਂ ਵੱਡੀ ਗ੍ਰਹਿਤ ਜਗਤ ਜੂ ਹਾਹੇ ਚਾਰ ਹਾਹੇ ਹੁੱਕਾ ਤੰਬਾਕੂ ਹਜਾਮਤ ਕੇਸਾਂ ਦੀ ਬੇਦਵੀ ਕਰਨੀ। ਹਲਾਲੋ ਹਰਾਮ, ਹਲਾਲ ਕੇ ਹਰਾਮ। ਇੱਥੇ ਇੱਕ ਹੋਰ ਗੱਲ ਸਪਸ਼ਟ ਕਰਨ ਵਾਲੀ ਆ, ਪਰ ਇਸ ਚੀਜ਼ 'ਤੇ ਪਰ ਪੁਰਸ਼ ਦਾ ਸੰਗ ਨਹੀਂ ਕਰਨਾ ਕਿ ਇਹਦੇ ਸਮਝ ਆ ਗਈ। ਪਰ ਜਿਹੜਾ ਪੁੱਠਾ ਮਾਸ ਖਾਣਾ ਨਾ, ਇਹਦੀਆਂ ਵੀ ਸ਼੍ਰੇਣੀਆਂ ਨੇ, ਜਿਵੇਂ ਏ ਬੀ ਸੀ ਤਿੰਨ ਕਲਾਸਾਂ ਬਣੀਆਂ ਨੇ, ਕੌਣ ਮਾਸ ਖਾ ਸਕਦਾ ਕੌਣ ਨਹੀਂ ਖਾ ਸਕਦਾ। ਜਿਹਦਾ ਇਸ਼ਟ ਕੁਰਬਾਨ ਹੈ, ਜਿਹੜਾ ਸ਼ਸਤਰਧਾਰੀ ਹੈ, ਜਿਹੜਾ ਦੂਸਰੇ ਨੂੰ ਮਾਰ ਕੇ ਕਈਆਂ ਦਾ ਕਿਸੇ ਜਨਾਨੀ ਦੇ ਮਗਰ ਕੋਈ ਗੁੰਡਾ ਪੈ ਗਿਆ ਅਤੇ ਗੁੰਡੇ ਨੂੰ ਵੱਢ ਕੇ ਜਨਾਨੀ ਦੀ ਰਕਸ਼ਾ ਕਰਨੀ, ਜਿਹੜਾ ਬੱਕਰਾ ਆਇਆ ਉਹਨੂੰ ਵੱਢ ਕੇ ਮਾਰ ਦਿੱਤਾ ਅਤੇ ਖਾ ਲਿਆ, ਉਹ ਮਾਰਨ ਵਾਲਾ ਉਹਦੀ ਕਲਿਆਣ ਕਰ ਸਕਦਾ ਅਤੇ ਉਹਨੂੰ ਕੋਈ ਪਾਪ ਨਹੀਂ। ਜਿਹੜੀ ਬੱਕਰੇ ਦੀ ਰੂਹ ਆ ਨਾ, ਉਹਦੀ ਮੁਕਤੀ ਕਰ ਦਿਓ। ਜਿਹੜੇ ਪੁਰਾਣੇ ਸਿੰਘ ਸੀ ਉਹ ਸਾਰਾ ਸਾਰਾ ਦਿਨ ਬਾਣੀ ਪੜ੍ਹਦੇ ਸੀ, ਦਸਮ ਗ੍ਰੰਥ ਦੀ ਸਾਰੀ ਸਾਰੀ ਬਾਣੀ ਪਾਠ ਕਰਨਾ ਆਦਿ ਤੋਂ ਲੈ ਕੇ ਅੰਤ ਤੱਕ। ਜਦੋਂ ਪੂਰਾ ਦਸਮ ਗ੍ਰੰਥ ਦਾ ਭੋਗ ਪੈਣਾ, ਭੋਗ ਦੇ ਉੱਤੇ ਇਹਨਾਂ ਨੇ ਬੱਕਰਾ ਵੱਢਣਾ, ਫਿਰ ਚੰਡੀ ਦਾ ਪਾਠ ਹੋਰ ਵੱਖਰਾ ਕਰਨਾ। ਪੂਰੇ ਦਸਮ ਗ੍ਰੰਥ ਦਾ ਪਾਠ ਕਰਕੇ, ਚੰਡੀ ਦੀ ਵਾਰ ਦਾ ਪਾਠ ਕਰਕੇ, ਸੱਚਖੰਡ ਜਦੋਂ ਬੱਕਰਾ ਵੱਢਦੇ ਚੰਡੀ ਦੀ ਵਾਰ ਦਾ ਪਾਠ ਕਰਦੇ। ਕਿਉਂ ਕਰਦੇ ਨੇ? ਵੀ ਉਹਦੀ ਕਲਿਆਣ ਹੋ ਜਾਵੇ, ਉਸ ਬੱਕਰੇ ਦੀ ਮੁਕਤੀ ਹੋ ਜਾਵੇ। ਜਿਹੜਾ ਬੰਦਾ ਮੁਕਤੀ ਕਰ ਸਕਦਾ ਉਹਨੂੰ ਕੋਈ ਦੋਸ਼ ਨਹੀਂ, ਪਰ ਜਿਹੜਾ ਬੰਦਾ ਮੁਕਤੀ ਨਹੀਂ ਕਰ ਸਕਦਾ ਮੁੜ ਕੇ ਬੱਕਰੇ ਦੀ ਜੂਨ 'ਚ ਪਊਗਾ, ਬੱਕਰਾ ਉਹਦਾ ਗਲ ਵੱਢੂਗਾ। ਜਿਹੜਾ ਕੁੱਕੜ ਮਾਰੂਗਾ ਉਹ ਮਰ ਕੇ ਕੁੱਕੜ ਦੀ ਜੂਨ 'ਚ ਪਊਗਾ, ਫਿਰ ਕੁੱਕੜ ਉਹਨੂੰ ਮਾਰੂਗਾ। ਇਹ ਸੰਸਲਾ ਇੱਦਾਂ ਹੀ ਚੱਲਦੀ ਰਹਿੰਦੀ। ਇਹ ਲੈਸਨ ਪਹਿਲੀ ਜਮਾਤ ਦੇ ਬੱਚਿਆਂ ਵਾਸਤੇ ਨਹੀਂ ਗਾ, ਇਹ ਜਦੋਂ ਦਸਵੀਂ ਪਾਸ ਕਰਕੇ ਅੱਗੇ ਜਾਂਦੇ ਉਦੋਂ ਗੱਲ ਸਮਝਾਈ ਜਾਂਦੀ। ਪਹਿਲਾਂ ਅੰਮ੍ਰਿਤ ਛਕਾ ਕੇ ਕਿਹਾ ਜਾਂਦਾ ਪੁੱਠਾ ਮਾਸ ਨਹੀਂ ਖਾਣਾ, ਫਿਰ ਜਦੋਂ ਪੀ ਐੱਚ ਡੀ ਕਰਨੀ ਹੈ ਉਦੋਂ ਫਿਰ ਇਹ ਕਹਿੰਦੇ ਕੋਈ ਵੀ ਮਾਸ ਨਹੀਂ ਖਾਣਾ, ਕਿਉਂਕਿ ਗੁਰਬਾਣੀ ਵਿੱਚ ਇਹ ਗੱਲ ਲਿਖੀ ਹੈ। ਪਰ ਜੇ ਅਸੀਂ ਇਸ ਗੱਲ 'ਤੇ ਬਹਿਸ ਕਰਾਂਗੇ ਤਾਂ ਕੁਝ ਬੰਦੇ ਨੇ ਜਿਨ੍ਹਾਂ ਨੂੰ ਖਾਣ ਦੀ ਇਜਾਜ਼ਤ, ਸਾਰਿਆਂ ਨੂੰ ਨਹੀਂ, ਕਿਹਨਾਂ ਨੂੰ ਇਜਾਜ਼ਤ ਆ? ਜਿਹੜੇ ਧਰਮ ਯੁੱਧ ਵਾਸਤੇ 24 ਘੰਟੇ ਤਿਆਰ ਰਹਿੰਦੇ, ਜਿੱਥੇ ਕੋਈ ਜ਼ੁਲਮ ਕਰਦਾ ਉੱਥੇ ਜਾ ਕੇ ਉਹ ਆਪਣਾ ਵੀ ਸਰੀਰ ਕੁਰਬਾਨ ਕਰਨ ਨੂੰ ਤਿਆਰ ਹੋ, ਉਹਨਾਂ ਨੂੰ ਇੰਨਾ ਦੋਸ਼ ਨਹੀਂ। ਜਿਹਨੇ ਬ੍ਰਹਮ ਗਿਆਨੀ ਬਣਨਾ, ਜਿਹਨੇ ਪਰਮਾਤਮਾ ਨੂੰ ਮਿਲਣਾ, ਉਹਦੇ ਖਾਣੇ ਵਿੱਚ ਪਰਹੇਜ਼ ਆ, ਉਹਨੂੰ ਤਮੋ ਗੁਣੀ ਭੋਜਨਾਂ ਦਾ ਤਿਆਗ ਆ। ਤਮੋ ਗੁਣੀ ਭੋਜਨ ਕਿਹੜੇ ਨੇ? ਮਾਸ ਆ, ਸ਼ਰਾਬ ਆ, ਆਂਡੇ ਆ, ਬਹੁਤੇ ਮਸਾਲੇ ਨੇ, ਲਾਲ ਮਿਰਚਾਂ ਬਹੁਤੀਆਂ ਖਾਣੀਆਂ, ਇਹ ਸਾਰੇ ਤਮੋ ਗੁਣੀ ਭੋਜਨ ਨੇ, ਜਿਹਨਾਂ ਦੇ ਜ਼ਿਆਦਾ ਖਟਿਆਈ ਆ, ਜਿਹਨਾਂ ਜਿਹੜੇ ਬੜੇ ਤੇਜ਼ ਨੇ, ਮਾੜਾ ਜਿਹਾ ਜ਼ੁਬਾਨ ਨੂੰ ਲਾਇਆ ਤਾਂ ਤੇਜ਼ ਨੇ, ਉਹ ਤਮੋ ਗੁਣ ਪੈਦਾ ਕਰਦੇ ਸਰੀਰ ਦੇ। ਇਸੇ ਤਰ੍ਹਾਂ ਸਤੋ ਗੁਣ ਪੈਦਾ ਕਰਨ ਵਾਲੇ ਕੜਾਹ, ਖੀਰ, ਪੂੜੀਆਂ ਦਾ ਭੋਗ ਲੱਗਦਾ ਤੇ ਸੱਚਖੰਡ। ਸੱਚਖੰਡ ਕਿਉਂ ਲੱਗਦਾ? ਰੋਜ਼ ਆਹ ਰਸ ਅੰਮ੍ਰਿਤ ਖੀਰ ਘਿਆਲੀ ਕਿਉਂ ਬਣਦੀ ਆ? ਇਹ ਸਤੋ ਗੁਣੀ ਲੋਕਾਂ ਦਾ ਭੋਜਨ ਹੈ, ਜਿਹਨਾਂ ਨੇ ਭਜਨ ਕਰਨਾ, ਨਾਮ ਜਪਣਾ, ਪਰਮਾਤਮਾ ਨਾਲ ਇੱਕਮਿੱਕ ਹੋਣਾ, ਉਹਨਾਂ ਵਾਸਤੇ ਸਾਰੇ ਨਸ਼ੇ ਮਨਾ ਨੇ, ਉਹਨਾਂ ਨੂੰ ਉਹ ਚੀਜ਼ਾਂ ਖਾਣੀਆਂ ਮਨਾ ਨੇ। ਇਸ ਕਰਕੇ ਜਦੋਂ ਤੁਸੀਂ ਅੱਗੇ ਤਰੱਕੀ ਕਰੋਗੇ, ਅਜੇ ਤੁਹਾਡੀ ਪਹਿਲੀ ਕਲਾਸ ਆ, ਅਜੇ ਤੁਹਾਨੂੰ ਇੰਨਾ ਹੀ ਕਹਿੰਦੇ ਅੰਮ੍ਰਿਤ ਛਕਾ ਕੇ ਵੀ ਪੁੱਠਾ ਮਾਸ ਨਹੀਂ ਖਾਣਾ। ਪੁੱਠਾ ਮਾਸ ਕਿਹਨੂੰ ਕਹਿੰਦੇ ਨੇ? ਜਿਹਦੇ 'ਤੇ ਮੁਸਲਮਾਨ ਦਾ ਕਲਮਾ ਪੜਿਆ ਹੋ, ਬਿਸਮਿੱਲਾ ਕਹਿ ਕੇ ਉਹ ਕਲਾਮ ਪੜ੍ਹ ਕੇ, ਜਿਵੇਂ ਸਾਡੀ ਕਲਾਮ ਮੂਲ ਮੰਤਰ ਆ, ਜਦੋਂ ਅਸੀਂ ਮੂਲ ਮੰਤਰ ਦਾ ਪਾਠ ਕਰਦੇ, ਇਸੇ ਤਰ੍ਹਾਂ ਮੁਸਲਮਾਨਾਂ ਦੀ ਕਲਾਮ ਆ, ਉਹ ਕਲਾਮ ਪੜ੍ਹ ਕੇ ਅਤੇ ਛੁਰੀ ਚਲਾਉਂਦੇ ਅਤੇ ਜਿਬਾ ਕਰਦੇ, ਉਹਨੂੰ ਤੜਫਾ ਤੜਫਾ ਕੇ ਮਾਰਦੇ। ਅਸੀਂ ਝਟਕਾ ਕਰਦੇ ਹਾਂ, ਇੱਕੇ ਫਿਰ ਕਰਦੇ। ਬਾਬਾ ਜੀ ਨੇ ਉਹਨੇ ਕਥਾ ਵਿੱਚ ਦੱਸਿਆ ਵੀ ਘੋੜੇ ਦੀ ਸਵਾਰੀ ਨਹੀਂ ਕਰਨੀ, ਔਰੰਗਜ਼ੇਬ ਨੇ ਐਲਾਨ ਕਰ ਦਿੱਤਾ। ਹੋਰ ਵੀ ਕਈ ਗੱਲਾਂ ਨੇ ਵੀ ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਝਟਕਾ ਨਹੀਂ ਕਰ ਸਕਦਾ, ਇਹ ਵੀ ਔਰੰਗਜ਼ੇਬ ਨੇ ਕਿਹਾ ਸੀ। ਝਗੜਾ ਜਿਹੜੇ ਉਹ ਕਰਦੇ ਸੀ ਕਿ ਕੋਈ ਹਿੰਦੂ ਨਹੀਂ ਕਰ ਸਕਦਾ, ਕੋਈ ਸਿੱਖ ਨਹੀਂ ਕਰ ਸਕਦਾ। ਫਿਰ ਅਨੰਦਪੁਰ ਸਾਹਿਬ ਤੋਂ ਉਹਦੇ ਖੰਡਨ ਕਰਨ ਲਈ ਮਹਾਰਾਜ ਨੇ ਕਿਹਾ ਵੀ ਅਸੀਂ ਝਟਕਾ ਵੀ ਕਰਾਂਗੇ, ਅਸੀਂ ਕਲਗੀ ਵੀ ਲਾਵਾਂਗੇ, ਅਸੀਂ ਘੋੜੇ 'ਤੇ ਵੀ ਚੜਾਂਗੇ। ਇਹ ਸਾਰੀਆਂ ਗੱਲਾਂ ਉਹਦਾ ਖੰਡਨ ਕਰ ਦਿੱਤਾ।
ਉਹ ਪ੍ਰਥਾ ਅਜੇ ਤੱਕ ਚੱਲੀ ਆਉਂਦੀ। ਸਾਲ ਵਿੱਚ ਚਾਰ ਵਾਰ ਜਦੋਂ ਮਹੱਲਾ ਨਿਕਲਦਾ ਉਦੋਂ ਉਹ ਪ੍ਰਥਾ ਚੱਲਦੀ। ਇਹਦੇ 'ਤੇ ਬਾਅਦ ਵਿਚਾਰ ਕਰਾਂਗੇ ਜਿਹਨਾਂ ਨੂੰ ਲੋੜ ਹੋਊਗੀ। ਦੇਖੋ ਜਿਹਨੂੰ ਕੋਈ ਬਿਮਾਰੀ ਜਿਹਦੇ ਕਿਤੇ ਵਿੱਚ ਉਹ ਆਪ ਜਾ ਕੇ ਪੁੱਛਦਾ ਡਾਕਟਰ ਕੋਲੋਂ ਕਿ ਹੁਣ ਮੈਨੂੰ ਆਹ ਅਤੇ ਆਰਾਮ ਆ ਗਿਆ, ਅੱਗੇ ਕਿਵੇਂ ਕਰਨਾ। ਆਮ ਸੰਸਾਰ ਵਾਸਤੇ ਬਹੁਤੇ ਲੋਕਾਂ ਨੂੰ ਖਾਲਸਾ ਬਣਾਉਣਾ, ਇਸ ਕਰਕੇ ਸਾਰਿਆਂ ਨੂੰ ਨਹੀਂ ਕਿਹਾ ਵੀ ਮਾਸ ਨਾ ਖਾਓ। ਜਿਨ੍ਹਾਂ ਨੇ ਸਤੋਗੁਣੀ ਬਣਨਾ ਉਹ ਆਪੇ ਨਾ ਖਾਣਗੇ, ਬਾਕੀ ਸਾਰਿਆਂ ਵਾਸਤੇ ਪੁੱਠਾ ਮਾਸ ਨਹੀਂ ਖਾਣਾ। ਇਹ ਚਾਰ ਵਜਰ ਪ੍ਰਹਿਤਾਂ ਨੇ, ਇਹਨਾਂ ਚਾਹੋਂ ਦਾ ਇੱਕਦਮ ਤਿਆਰ ਪੰਜ ਕਕਾਰ ਰੱਖਣੇ ਨੇ। ਬਾਣੀ ਪੜ੍ਹਦੀ, ਬਾਣੀ ਦੇ ਵੀ ਦੋ ਰੂਪ ਦੱਸੇ ਹੋਣੇ ਬਾਬਾ ਜੀ ਨੇ। ਇੱਕ ਤਾਂ ਨਿਤਨੇਮ ਦੀਆਂ ਪੰਜ ਬਾਣੀਆਂ ਨੇ, ਸਵੇਰ ਦੀਆਂ ਦੋ, ਸ਼ਾਮ ਦੀਆਂ। ਇੱਕ ਮੂਲ ਮੰਤਰ ਅਤੇ ਗੁਰਮੰਤਰ। ਮੂਲ ਮੰਤਰ ਦਾ ਵੀ ਤੁਹਾਨੂੰ ਪਤਾ, ਗੁਰਮੰਤਰ ਦਾ ਵੀ ਪਤਾ, ਇਹਦਾ ਅਭਿਆਸ ਕਰਨਾ। ਜਿਵੇਂ ਹੁਣੇ ਬਾਬਾ ਜੀ ਨੇ ਦੱਸਿਆ ਬਾਰਾਂ ਵਜੇ ਉੱਠ ਕੇ ਕਰਨਾ, ਅਤੇ ਮੈਂ ਬਾਰਾਂ ਵਜੇ ਨਹੀਂ ਕਹੂੰਗਾ, ਕਿਉਂ ਮੈਂ ਆਪ ਨਹੀਂ ਬਾਰਾਂ ਵਜੇ ਉੱਠਦਾ। ਮੈਂ ਜਿੰਨੇ ਵਜੇ ਉੱਠਦਾ ਉਨੇ ਵਜੇ ਦੱਸੂੰਗਾ। ਇਹ ਬਾਬਾ ਜੀ ਬਾਰਾਂ ਵਜੇ ਉੱਠਦੇ ਨੇ। ਸੰਤ ਕੁਲਦੀਪ ਸਿੰਘ ਜੀ ਨਾਨਕਸਰ ਜਿਹੜਾ ਡੇਰਾ ਬਣਾਇਆ, ਇਹ ਨਾਨਕਸਰ ਵਾਲੇ ਜਿਹੜੇ ਸੰਤ ਨੇ ਉਹ ਰਾਤ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਦੇ ਨੇ। ਜਿਹੜੇ ਸਿਆੜ ਵਾਲੇ ਸੰਤ ਬਾਬਾ ਆਨੰਦ ਸਿੰਘ ਜੀ ਹੋਏ, ਉਹ ਰਾਤ ਬਾਰਾਂ ਵਜੇ ਤੋਂ ਪਹਿਲਾਂ ਇਸ਼ਨਾਨ ਕਰਕੇ ਭਜਨ 'ਚ ਬੈਠ ਜਾਂਦੇ ਸੀ, ਲਗਾਤਾਰ ਕਿੰਨੇ ਕਿੰਨੇ ਘੰਟੇ ਭਜਨ ਕਰਦੇ। ਅਤੇ ਇਹਨਾਂ ਨੇ ਪਹਿਲਾ ਪਹਿਰ ਵੀ ਬਾਰਾਂ ਵਜੇ ਮੰਨੇ। ਵੈਸੇ ਪਹਿਲਾ ਪਹਿਰ ਹੈਗਾ ਵਾ ਸ਼ਾਮ ਨੂੰ 6 ਤੋਂ 9 ਵਜੇ ਦਾ ਟਾਈਮ। ਬਾਬਾ ਜੀ 6 ਵਜੇ ਤੋਂ 9 ਵਜੇ ਪਹਿਲਾ ਪੈਰ ਹੈ, 9 ਵਜੇ ਤੋਂ 12 ਵਜੇ ਤੱਕ ਦੂਜਾ ਪੈਰ ਹੈ, 12 ਵਜੇ ਤੋਂ 3 ਵਜੇ ਤੱਕ ਤੀਜਾ ਪੈਰ ਹੈ, ਅਤੇ 3 ਵਜੇ ਤੋਂ 6 ਵਜੇ ਤੱਕ ਚੌਥਾ ਪੈਰ ਹੈ। ਬਾਣੀ ਵਿੱਚ ਆਇਆ ਚੌਥੇ ਪੈਰ ਸੁਬਾਹਾ ਕੇ ਸੁਰਤਿਆਂ ਉਪਜੇ ਜਾਓ, ਇਹਨਾਂ ਦਰਿਆਵਾਂ 'ਚ ਦੋਸਤੀ ਮਾਨ ਮੁੱਖ ਸੱਚਾ ਨਾਮ। ਉਹਨਾਂ ਦੇ ਮਨ ਵਿੱਚ ਵੀ ਉਹਨਾਂ ਦੇ ਮੁੱਖ ਵਿੱਚ ਵੀ ਪਰਮੇਸ਼ੁਰ ਦਾ ਸੱਚਾ ਨਾਮ ਹੁੰਦਾ। ਸਵੇਰੇ 3 ਵਜੇ ਤੋਂ 6 ਵਜੇ ਤੱਕ ਚੌਥਾ ਪੈਰ ਹੈ, ਅਤੇ ਉਹ ਭਜਨ ਕਰਨ ਦਾ ਸਮਾਂ। ਹਾਂ, ਚਾਰ ਪੈਰ, ਪਹਿਲਾ ਪੈਰ 6 ਵਜੇ ਤੋਂ 9 ਵਜੇ ਤੱਕ ਰਾਤ ਦੇ, ਇਸੇ ਤਰ੍ਹਾਂ ਚਾਰ ਪੈਰ ਦਿਨ ਦੇ, ਚਾਰ ਪੈਰ ਰਾਤ। ਪੈਰ ਕਹਿੰਦੇ 3 ਘੰਟਿਆਂ ਦੇ ਸਮੇਂ ਦੇ। ਪਹਿਲੇ ਜਿਹੜਾ ਘੜਿਆਲ ਖੜਕਦਾ 3-3 ਘੰਟਿਆਂ ਬਾਅਦ ਖੜਕਦਾ ਸੀ, ਫਿਰ ਘੰਟੇ ਘੰਟੇ ਬਾਅਦ ਉਹ ਘੜਿਆਲ ਖੜਕਾਲ ਖੜਕਾਉਣ ਲੱਗ ਪਏ। ਪਹਿਲਾ ਪੈਰ, ਦੂਜਾ ਪੈਰ, ਤੀਜਾ ਪੈਰ, ਇੱਦਾਂ 6 ਵਜੇ ਤੋਂ 9 ਵਜੇ ਤੱਕ ਪਹਿਲਾ ਪੈਰ, ਸ਼ਾਮ ਨੂੰ ਵੀ 6 ਵਜੇ ਤੋਂ 9 ਵਜੇ ਤੱਕ ਪਹਿਲਾ ਪੈਰ। ਇਹ ਦਿਨ ਦਾ ਪਹਿਲਾ ਪੈਰ, ਇੱਕ ਰਾਤ ਦਾ ਪਹਿਲਾ। ਚਾਰ ਪੈਰ ਦਿਨ, ਚਾਰ ਪੈਰ ਰਾਤ। ਸ਼ਾਮ ਨੂੰ 6 ਵਜੇ ਤੋਂ 9 ਵਜੇ ਤੱਕ ਪਹਿਲਾ ਪੈਰ, 9 ਵਜੇ ਤੋਂ 12 ਵਜੇ ਤੱਕ ਦੂਜਾ ਪੈਰ, 12 ਵਜੇ ਤੋਂ 3 ਵਜੇ ਤੱਕ ਤੀਜਾ ਪੈਰ, 3 ਵਜੇ ਤੋਂ 6 ਵਜੇ ਤੱਕ ਚੌਥਾ ਪੈਰ। ਭਜਨ ਕਰਨ ਦਾ ਆਮ ਸੰਸਾਰੀ ਲੋਕਾਂ ਲਈ ਟਾਈਮ ਹੈ ਚੌਥਾ ਪੈਰ, ਜਦੋਂ ਅਸੀਂ ਸੁੱਤੇ ਹੁੰਦੇ ਹਾਂ। ਅਸੀਂ ਜਦੋਂ ਉੱਠਦੇ ਹਾਂ ਨਾ 6 ਵਜੇ, ਉਹ ਭਜਨ ਦਾ ਟਾਈਮ ਖਤਮ ਹੋ ਜਾਂਦਾ, ਫਿਰ ਸਾਨੂੰ ਭਜਨ ਕਰਨ ਦਾ ਕੋਈ ਅਧਿਕਾਰ ਨਹੀਂ। ਜਿਵੇਂ ਸਕੂਲ ਦੇ ਪੀਰੀਅਡ ਨੇ ਨਾ, ਅੰਗਰੇਜ਼ੀ ਦਾ, ਹਿੰਦੀ ਦਾ, ਜੇ ਉਹ ਹਿਸਾਬ ਦਾ ਪੀਰੀਅਡ ਲੰਘ ਜੇ, ਮੁੜ ਕੇ ਅੰਗਰੇਜ਼ੀ ਦਾ ਆ ਜਾਂਦਾ, ਪੰਜਾਬੀ ਦਾ, ਫਿਰ ਨਹੀਂ ਪੜ੍ਹਾਉਂਦੇ ਮਾਸਟਰ। ਇਸੇ ਤਰ੍ਹਾਂ ਨਾਮ ਜਪਣ ਦਾ ਟਾਈਮ ਸਵੇਰੇ 6 ਵਜੇ ਤੋਂ ਪਹਿਲਾਂ 6 ਵਜੇ ਜੇ ਅਸੀਂ ਉੱਠ ਕੇ ਇਸ਼ਨਾਨ ਕਰਦੇ ਹਾਂ, ਫਿਰ ਬਾਣੀ ਪੜ੍ਹੋ। ਚੜ੍ਹੇ ਦਿਲ ਗੁਰਬਾਣੀ ਗਾਵੇ, ਬਹਿੰਦੇ ਆ ਉੱਠਿਆ ਹਰ ਨਾਮ ਧਿਆਵੇ। ਇੱਕ ਨਾਮ ਜਪਣ ਦਾ ਵਿਸ਼ੇਸ਼ ਸਮਾਂ ਅੰਮ੍ਰਿਤ ਵੇਲਾ, ਜਿਹੜਾ ਅੰਮ੍ਰਿਤ ਵੇਲਾ ਸਾਰਿਆਂ ਦਾ ਇੱਕੋ ਜਿਹਾ ਨਹੀਂ, ਥੋੜ੍ਹਾ ਥੋੜ੍ਹਾ ਫਰਕ ਆ। ਜਿਵੇਂ ਆਮ ਅਸੀਂ ਕਹਿ ਦਿੱਤਾ 3 ਵਜੇ ਤੋਂ 6 ਵਜੇ ਤੱਕ, ਪਰ ਕਈ ਬੰਦਗੀ ਵਾਲੇ 2 ਵਜੇ ਉੱਠ ਖਲੋਂਦੇ ਨੇ, 1 ਵਜੇ ਉੱਠ ਖਲੋਂਦੇ ਨੇ। ਉਹ ਕਲਾਸਾਂ ਦੇ ਉੱਤੋਂ ਇੱਕ ਤਾਂ ਹੁੰਦੇ ਨੇ ਨਾ ABC, ਫਸਟ, ਸੈਕਿੰਡ, ਇੱਕ ਉਹਨਾਂ ਦੇ ਉੱਪਰ, ਉਹ ਬਹੁਤ ਥੋੜ੍ਹੇ ਲੋਕ ਨੇ, ਇਸ ਕਰਕੇ ਉਹ ਆਪਾਂ ਨਹੀਂ ਕਹਿੰਦੇ। ਜਿਵੇਂ ਬਾਬਾ ਜੀ ਨੇ 12 ਵਜੇ ਕਿਹਾ, 12 ਵਜੇ ਵਾਲੇ ਬਹੁਤ ਗਿਰਲੇ। ਅਤੇ ਇਸੇ ਤਰ੍ਹਾਂ ਰਾਤ ਨੂੰ 6 ਤੋਂ 9 ਤੱਕ ਬਹੁਤ ਭਜਨ ਕਰ ਸਕਦੇ ਲੋਕ, ਪਰ ਉਹਦਾ ਇੰਨਾ ਫਾਇਦਾ ਨਹੀਂ। 9 ਵਜੇ ਤੋਂ 12 ਵਜੇ ਤੱਕ ਵੀ ਬਹੁਤ ਲੋਕ ਕਰਦੇ ਨੇ ਬਾਹਰਲੇ ਦੇਸ਼ਾਂ ਵਿੱਚ। ਬਾਬਾ ਜੀ ਨੂੰ ਪਤਾ, ਲੋਕ ਰਾਤ ਹੀ ਕੰਮ ਤੋਂ ਵਿਹਲੇ ਹੋ ਕੇ ਤਾਂ ਰਾਤ ਹੀ ਨਿਤਨੇਮ ਕਰਕੇ ਰਾਤ ਹੀ ਸੌਂ ਜਾਂਦੇ ਮੁੜ ਕੇ। ਪਰ ਜਿਹੜਾ ਸਵੇਰੇ ਉੱਠਣਾ, ਇਹਦੀ ਬਹੁਤ ਮਹਿਮਾ ਵਾ। ਪਰ ਕਈ ਵਾਰ ਸਾਡੇ ਕੋਲੋਂ ਰਾਤ ਜਦੋਂ ਅਸੀਂ ਲੇਟ ਸੁਣਦੇ ਹਾਂ, ਟੈਲੀਵਿਜ਼ਨ ਦੇਖਦੇ ਰਹਿੰਦੇ ਹਾਂ, ਰੋਟੀ ਲੇਟ ਖਾਂਦੇ ਹਾਂ, ਫਿਰ ਸਵੇਰੇ ਉੱਠਿਆ ਨਹੀਂ ਜਾਂਦਾ। ਜੇ ਕਿਸੇ ਨੇ ਅੰਮ੍ਰਿਤ ਵੇਲਾ ਬਣਾਉਣਾ, ਤਾਂ ਉਹਨੂੰ ਪਹਿਲਾਂ ਰਾਤ ਦਾ ਟਾਈਮ ਬਣਾਉਣਾ ਪਊਗਾ ਵੀ ਰਾਤ ਨੂੰ ਅਸੀਂ ਵੇਲੇ ਸਿਰ ਰੋਟੀ ਖਾ ਲਈਏ, 9 ਵਜੇ ਤੋਂ ਪਹਿਲਾਂ ਪਹਿਲਾਂ।
ਕਈ ਸੰਤ 6 ਵਜੇ ਤੋਂ ਪਹਿਲਾਂ ਰੋਟੀ ਖਾ ਲੈਂਦੇ ਨੇ, ਜਿਹੜੇ ਜੈਨੀ ਸਾਧੂ ਨੇ ਸੂਰਜ ਦੇ ਹੁੰਦਿਆਂ ਹੁੰਦਿਆਂ ਰੋਟੀ ਖਾਂਦੇ ਨੇ, ਜਦ ਸੂਰਜ ਛਿਪ ਜਾਂਦਾ ਉਹ ਕੁਝ ਖਾਂਦੇ ਹੀ ਨਹੀਂ। ਕਿਉਂ ਨਹੀਂ ਖਾਂਦੇ? ਫਿਰ ਸਵੇਰੇ ਨਹੀਂ ਉੱਠਿਆ ਜਾਣਾ, ਉਹ ਤੜਕੇ ਉੱਠ ਸਕਦੇ। ਜਿਹਨੇ 2 ਵਜੇ ਉੱਠਣਾ ਉਹਨਾਂ ਨੇ 6 ਵਜੇ ਰੋਟੀ ਖਾਣੀ ਪਈ। ਇਸ ਕਰਕੇ ਤੁਸੀਂ 10 ਵਜੇ ਤੋਂ ਪਹਿਲਾਂ ਸੌਣ ਦਾ ਆਪਾਂ ਨਿਯਮ ਬਣਾਉਣਾ ਵੀ 10 ਵਜੇ ਸੌਂ ਜਾਣਾ, 4-5 ਵਜੇ ਉੱਠ ਖਲੋਣਾ। ਅਜੇ ਤੁਸੀਂ 5 ਵਜੇ ਉੱਠ ਖਲੋ ਤਾਂ ਬਹੁਤ ਹੈ, 12 ਵਜੇ ਦੀ ਲੋੜ। 12 ਵਜੇ ਕੋਈ ਇਹੋ ਜਿਹਾ ਮੁੰਡਾ ਹੈਗਾ ਜਿਹੜਾ ਉੱਠਦਾ, ਪਰ ਇਹ ਵੀ ਬਾਅਦ ਵਿੱਚ ਹੋ ਸਕਦਾ ਸਰੀਰ ਬਿਮਾਰ ਹੋ ਜਾਵੇ ਲਗਾਤਾਰ ਜਾਗਣ ਨਾਲ। ਅਤੇ ਜਿਹਨਾਂ 'ਤੇ ਬਹੁਤੀ ਕਿਰਪਾ ਹੁੰਦੀ ਕਿ ਦਿਨ ਨੂੰ ਸੌਂਦੇ, ਵੈਸੇ ਲਿਖਿਆ ਦਿਨੇ ਸੌਣਾ ਮਾੜਾ ਰਾਤ ਨੂੰ ਜਾਗਣਾ ਮਾੜਾ, ਜਿਹੜੇ ਰਾਤ ਜਾਗਦੇ ਨੇ ਦਿਨੇ ਸੌਂਦੇ ਨੇ ਉਹਨਾਂ ਨੂੰ ਕੋਈ ਨਾ ਕੋਈ ਬਿਮਾਰੀ ਲੱਗ ਜਾਂਦੀ। ਇਸ ਕਰਕੇ ਜਿੰਨਾ ਕੁ ਅਸੀਂ ਸਹਿਣ ਕਰ ਸਕਦੇ ਉਹਨੇ ਕੁ ਵੇਲੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਣਾ, ਬਾਣੀ ਪੜ੍ਹਨੀ। ਟਾਈਮ ਕੀ ਹੋ ਗਿਆ? ਬਸ ਕਰੀਏ ਤਾਂ ਹੋਰ ਚਲਾਈਏ। ਹੈਂ, ਕਿੰਨੇ ਵੱਜ ਗਏ? ਅੱਛਾ ਚਲ, ਹਾਂਜੀ ਠੀਕ ਆ। ਹੁਣ ਆਪਾਂ ਰਹਿਤਾਂ ਦੀ ਗੱਲ ਹੋ ਗਈ, 5 ਕਕਾਰ ਦੀਆਂ ਰਹਿਤਾਂ ਦੀ ਗੱਲ ਹੋ ਗਈ। ਰਹਿਤਾਂ ਵਿੱਚ ਕੀ ਆ? ਓਏ ਧਿਆਨ ਨਾ, ਕੋਈ ਗੱਲ ਨਹੀਂ, ਸੁਣੀ ਜਾਓ ਧਿਆਨ ਨਾ, ਨਹੀਂ ਚੌਂਕੜਾ ਮਾਰ ਕੇ ਬੈਠਾ ਜਾਂਦਾ ਤਾਂ ਨਹੀਂ, ਪਰ ਇਹਦਾ ਅਭਿਆਸ ਕਰਨਾ ਬਹੁਤ ਸਾਨੂੰ। ਚੌਂਕੜਾ ਮਾਰ ਕੇ ਹਿੱਲਣਾ ਨਹੀਂ, ਜਿਵੇਂ ਯੋਗਾ ਵਾਲੇ ਨੇ ਉਹ ਕਿੰਨਾ ਕਿੰਨਾ, ਇਹ ਪੈਂਟਾਂ ਪਾ ਕੇ ਬਹੁਤਾ ਚਿਰ ਬੈਠਾ ਨਹੀਂ ਜਾਂਦਾ। ਇਸ ਕਰਕੇ ਹਜ਼ੂਰ ਸਾਹਿਬ ਦੀ ਮਰਿਆਦਾ ਪੈਂਟ ਪਾ ਕੇ ਪਜਾਮਾ ਪਾ ਕੇ ਕੋਈ ਤਾਬਿਆ ਨਹੀਂ ਬੈਠਦਾ। ਜਦੋਂ ਮਹਾਰਾਜ ਜੀ ਤਾਬਿਆ ਬੈਠਦੇ, ਕਸ਼ਹਿਰਾ ਪਾ ਕੇ ਬੈਠਦੇ, ਖੁੱਲ੍ਹੇ ਹੋ ਕੇ, ਕੱਪੜੇ ਟਾਈਟ ਨਹੀਂ ਹੋਣੇ ਚਾਹੀਦੇ। ਜਦੋਂ ਕਿਸੇ ਕੰਮ 'ਤੇ ਜਾਣਾ ਨਾ, ਥੋੜ੍ਹੇ ਸਮੇਂ ਲਈ ਕਿਸੇ ਦਫ਼ਤਰ ਵਿੱਚ ਜਾਣਾ, ਕਿਤੇ ਕੋਈ ਖਾਸ ਕੰਮ ਕਰਨਾ, ਉਦੋਂ ਤੁਸੀਂ ਟਾਈਟ ਕੱਪੜੇ ਪਾ ਕੇ ਜਾਓ, ਕੰਮ ਕਰਕੇ ਆ ਕੇ ਲਾ ਦਿਓ। ਜਿਹਨੇ ਜ਼ਿਆਦਾ ਚਿਰ ਰਹਿਣਾ ਉਹਨੂੰ ਖੁੱਲ੍ਹੇ ਕੱਪੜੇ ਚਾਹੀਦੇ, ਕੱਸੇ ਹੋਏ ਨਹੀਂ ਚਾਹੀਦੇ। ਇਹਦੇ ਨਾਲ ਵੀ ਕਈ ਬਿਮਾਰੀਆਂ ਲੱਗਦੀਆਂ ਨੇ, ਜਿਹੜੇ ਸਵੇਰ ਤੋਂ ਸ਼ਾਮ ਤੱਕ, ਕਈ ਰਾਤ ਨੂੰ ਵੀ ਨਹੀਂ ਜਰਾਬਾ ਲਾਉਂਦੇ। ਕਈ ਐਸੇ ਬੰਦੇ ਦੇਖੇ ਆ ਰਾਤ ਬੂਟ ਪਾ ਕੇ ਉਦੋਂ ਹੀ ਸੁੱਤੇ ਹੁੰਦੇ ਨੇ। ਇਸ ਕਰਕੇ ਰਾਤ ਨੂੰ ਬੂਟ ਲਾ ਕੇ, ਜਰਾਬਾ ਲਾ ਕੇ, ਜਿਹੜਾ ਕਸ਼ਹਿਰੇ ਦਾ ਨਾਲਾ ਨਾ, ਇਹ ਵੀ ਕੱਸ ਕੇ ਨਹੀਂ ਬੰਨਣਾ ਚਾਹੀਦਾ, ਇਹ ਵੀ ਥੋੜ੍ਹਾ ਢਿੱਲਾ ਹੋਣਾ ਚਾਹੀਦਾ। ਇਸੇ ਪ੍ਰਕਾਰ ਜਿਹੜੀ ਥੱਲੇ ਦੀ ਬਨੈਣ ਆ, ਇਹ ਸਾਰੇ ਕੱਪੜੇ ਢਿੱਲੇ ਹੋਣ। ਜਦੋਂ ਵਿਸ਼ਰਾਮ ਕਰਨਾ ਉਦੋਂ ਖੂਨ ਜਿਹੜਾ ਸਾਰੇ ਸਰਕਲ ਕਰਦਾ, ਜੇ ਕੱਸ ਕੇ ਇੱਥੋਂ ਬਾਂਹ ਬੰਨਦੀਏ ਤਾਂ ਖੂਨ ਦਾ ਦੌਰਾ ਘੱਟ ਹੋ ਜਾਂਦਾ। ਇਸੇ ਤਰ੍ਹਾਂ ਜੇ ਕੱਸ ਕੇ ਨਾਲਾ ਬੰਨਾਂਗੇ ਤਾਂ ਉੱਥੇ ਚੀਕਾਂ ਪੈ ਜਾਂਦੀਆਂ ਨੇ, ਨਿਸ਼ਾਨ ਪੈ ਜਾਂਦੇ ਨੇ। ਸੋ ਹੁਣ ਇਹ ਕਈ ਗੱਲਾਂ ਰਹਿਤ ਦੀਆਂ ਆਉਂਦੀਆਂ, ਇਹ ਰਹਿਤ ਦੇ ਉੱਪਰ ਦੀ ਵੀ ਦੱਸਣੀਆਂ ਪੈਂਦੀਆਂ। ਹੁਣ ਤੁਸੀਂ ਕੁਝ ਗੱਲਾਂ ਪੁੱਛੋ, ਮੈਂ ਤੁਹਾਨੂੰ ਉਹਨਾਂ ਦਾ ਜਵਾਬ ਦੇਣਾ। ਕੋਈ ਵੀ ਤੁਹਾਡੇ ਮਨ 'ਚ ਜਿਹੜਾ ਪ੍ਰਸ਼ਨ ਆ ਉਹ ਕਰੋ, ਉਹਦਾ ਆਪਾਂ ਉੱਤਰ ਦਿਆਂਗੇ। ਅੱਛਾ ਚਲੋ, ਤੁਹਾਡੇ ਵਿੱਚੋਂ ਕਿੰਨੇ ਨੇ ਜਿਹਨਾਂ ਨੂੰ ਪਹਿਲੀ ਪੌੜੀ ਆਉਂਦੀ ਅਰਦਾਸ? ਚੱਲ ਖੜਾ ਹੋ ਕੇ ਸੁਣਾਓ, ਪਹਿਲੀ ਪੌੜੀ ਸੁਣਾਓ। ਜਿਹੜੀ ਅਰਦਾਸ ਹੈ ਚੰਡੀ ਦੀ ਵਾਰ ਇੱਕ ਪਾਣੀ ਆ, ਜਿਹੜੇ ਦਸਮ ਗ੍ਰੰਥ ਨੂੰ ਨਹੀਂ ਨਾ ਮੰਨਦੇ ਉਹਨਾਂ ਨੂੰ ਜਵਾਬ ਕੀ ਦੇਣਾ ਵੀ ਅਰਦਾਸ ਕਿੱਥੋਂ ਆਈ ਹੈ? ਅਰਦਾਸ ਤਾਂ ਦਸਮ ਗ੍ਰੰਥ 'ਚੋਂ ਆਈ ਆ, ਅਤੇ ਅਰਦਾਸ ਕਿੱਥੇ ਦਸਮ ਗ੍ਰੰਥ 'ਚ ਲਿਖੀ ਆ? ਚੰਡੀ ਦੀ ਵਾਰ ਦੀ ਪਹਿਲੀ ਪੌੜੀ। ਚਲੋ ਸੁਣਾਓ, ਕੁਝ ਦੱਸਾਂ, 9 ਗੁਰੂਆਂ ਦੇ ਨਾਂ ਆ ਜਾਂਦੇ। ਸੁਣੋ ਧਿਆਨ ਨਾਲ, ਪੜੋ ਜੀ। ਇਹ ਮੰਗਲਾ ਚਰਨੇ ਪਹਿਲਾਂ ਪੜ੍ਹ ਲੈਣਾ, ਕੋਈ ਦੋਸ਼ ਨਹੀਂ ਗਾ, ਪਰ ਜੇ ਟਾਈਮ ਬਹੁਤ ਥੋੜਾ ਹੋਵੇ ਤੇ ਫਿਰ ਨਹੀਂ ਪੜੀ ਦਾ ਅਰਦਾਸ ਸ਼ੁਰੂ ਕਰ ਦੇ। ਜਿਵੇਂ ਤੂੰ ਠਾਕਰ ਤੂੰ ਪੈ ਅਰਦਾਸ ਕੇ ਵੀ ਪਹਿਲੇ ਮੰਗਲਾ ਚਰਨ ਪੜੀ ਦਾ, ਉਹਨੇ ਜਦੋਂ ਸੰਗਤ ਸਾਫ਼ ਤਾਨ ਹੋ ਜਾਂਦੀ। ਹਾਂਜੀ ਅੱਗੇ। ਦਸਵੇਂ ਪਾਤਸ਼ਾਹ ਨੇ ਆਪਣਾ ਨਾਂ ਨਹੀਂ ਲਿਖਿਆ ਇੱਥੇ, ਉਦਾਂ ਹੋਰ ਥਾਵਾਂ 'ਤੇ ਲਿਖਿਆ, ਜੈਸੇ ਗੋਬਿੰਦ ਦਾਸ ਤੁਹਾਰ। ਤੋ ਉਹ ਖਾਲਸੇ ਪੰਥ ਨੇ ਜਿਹੜੀ ਅਰਦਾਸ ਬਣਾਈ ਉਹਦੇ ਵਿੱਚ ਸਭ ਥਾਈ ਹੋਏ ਸਮਾਏ 9 ਗੁਰੂਆਂ ਦੇ ਨਾਂ ਆ ਜਾਂਦੇ।
ਨੌ ਗੁਰੂਆਂ ਦੇ ਬਾਅਦ ਫਿਰ ਦਸਵੇਂ ਪਾਤਸ਼ਾਹ ਦਾ ਨਾਂ, ਫਿਰ ਪੰਜ ਪਿਆਰਿਆਂ ਦਾ, ਫਿਰ ਚਾਰ ਸਾਹਿਬਜ਼ਾਦਿਆਂ ਦਾ, ਫਿਰ ਚਾਲੀ ਮੁਕਤਿਆਂ ਦਾ, ਫਿਰ ਸ਼ਹੀਦਾਂ ਸਿੰਘਾਂ ਦਾ, ਫਿਰ ਗੁਰਦੁਆਰਿਆਂ ਦਾ, ਤਖਤਾਂ ਦਾ, ਜਿਨ੍ਹਾਂ ਨੇ ਉਹ ਸਾਰੀ ਅਰਦਾਸ, ਇਹਨਾਂ ਨੂੰ ਇੱਕ ਕੈਂਪ ਵਿੱਚ ਆਪਾਂ ਅਰਦਾਸ ਦੀ ਟ੍ਰੇਨਿੰਗ ਦੇਣੀ ਜਾਂ ਥੋੜ੍ਹੀ ਥੋੜ੍ਹੀ, ਅਤੇ ਇਸੇ ਤਰ੍ਹਾਂ ਫਿਰ ਪੰਜ ਬਾਣੀਆਂ ਜਿਨ੍ਹਾਂ ਨੂੰ ਨਹੀਂ ਆਉਂਦੀਆਂ ਉਹ ਕੀ ਕਰਨ, ਪਹਿਲੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹਨ ਅਤੇ ਆਖਰੀ ਪੌੜੀ ਪੜ੍ਹਨ, ਪਹਿਲੇ ਮੂਲ ਮੰਤਰ ਪੜ੍ਹਨ ਨਾਨਕੋ ਸਿੱਧੀ ਸੱਜ ਤੱਕ, ਜਾਂ ਫਿਰ ਸੋਚਿਆ ਸੋਚਣਾ ਹੋ ਵੀ ਪਹਿਲੀ ਪੌੜੀ ਪੜ੍ਹ ਲਈ, ਜੇ ਹੋਰ ਤਾਂ ਪੰਜ ਪੌੜੀਆਂ ਪੜ੍ਹ ਦਿਉ, ਜਪਜੀ ਦੀਆਂ ਪਹਿਲੀਆਂ ਪੰਜ ਅਤੇ ਆਖਰਲੀ ਸਲੋਕ ਪਵਨ ਗੁਰੂ ਪਾਣੀ ਪਿਤਾ, ਇਹ ਉਹਨਾਂ ਵਾਸਤੇ ਜਿਨ੍ਹਾਂ ਨੂੰ ਅਜੇ ਸਾਰਾ ਜਪਜੀ ਸਾਹਿਬ ਨਹੀਂ ਆਉਂਦਾ, ਜਾਂ ਕੋਈ ਅਚਾਨਕ ਕੰਮ ਪੈ ਗਿਆ ਇੰਨਾ ਟਾਈਮ ਨਹੀਂ ਨਹਾ ਕੇ ਦਵਾ ਦਵ ਸਕੂਲੇ ਜਾਣਾ, ਅਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਪੜ੍ਹਨੀ ਅਤੇ ਆਖਰੀ ਪੌੜੀ ਪੜ੍ਹਨੀ, ਇਸੇ ਤਰ੍ਹਾਂ ਜਾਪ ਸਾਹਿਬ ਦੀ ਪਹਿਲੀ ਪੌੜੀ ਪੜ੍ਹਨੀ ਚੱਕਰ ਚੇਨ ਅਤੇ ਆਖਰੀ ਪੌੜੀ ਚੰਦਰ ਚੱਕਰ ਗੁਰਦੇ, ਇਹ ਪੜ੍ਹ ਲੈ ਇਸ ਤਰ੍ਹਾਂ। ਇਹ ਪਹਿਲਾਂ ਪਹਿਲਾਂ ਤੁਹਾਨੂੰ ਸਬਕ, ਬਾਅਦ ਵਿੱਚ ਫਿਰ ਜਦੋਂ ਸਾਰੀਆਂ ਬਾਣੀਆਂ ਆਉਣੀਆਂ ਸਾਰੀਆਂ ਪੜ੍ਹਨੀਆਂ। ਇਸੇ ਤਰ੍ਹਾਂ ਅਰਦਾਸ ਸ਼ਾਮ ਨੂੰ ਸੋਧਰ ਰਹਿ ਰਸ ਦਾ ਪਾਠ ਕੀਰਤ ਸੋਲਾ ਅਰਦਾਸ ਕਰਨੀ। ਕਈ ਵਾਰ ਅਸੀਂ ਜਦੋਂ ਬੱਚਿਆਂ ਨੂੰ ਵੱਡਾ ਨਿਤਨੇਮ ਦਿੰਦੇ ਹਾਂ ਉਹ ਫਿਰ ਉਹਨਾਂ ਦੀ ਪੜ੍ਹਾਈ 'ਚ ਫਰਕ ਪੈਂਦਾ, ਇਸ ਕਰਕੇ ਜਦੋਂ ਅਸੀਂ ਪੜ੍ਹਦੇ ਹਾਂ ਉਦੋਂ ਜੇ ਬਹੁਤਾ ਨਹੀਂ ਤਾਂ ਇੱਕ ਬਾਣੀ ਦਾ ਨਿਤਨੇਮ ਰੱਖ ਸਕਦੇ ਜਪਜੀ ਸਾਹਿਬ ਦਾ, ਜਾਂ ਦੋ ਬਾਣੀਆਂ ਦਾ ਨੇਮ ਰੱਖ ਲਓ ਜਪਜੀ ਸਾਹਿਬ ਅਤੇ ਜਾਪ ਸਾਹਿਬ, ਜੇ ਨਹੀਂ ਹੁੰਦਾ ਤਾਂ ਇਹਨਾਂ ਦੀ ਪਹਿਲੀ ਪੌੜੀ ਅਤੇ ਆਖਰੀ ਪੌੜੀ। ਇਹ ਹੁਣ ਅੱਜ ਇੱਕ ਆਪਾਂ ਪ੍ਰਣ ਕਰਨਾ ਵੀ ਸਵੇਰੇ ਉੱਠ ਕੇ ਅਸੀਂ ਇਸ਼ਨਾਨ ਕਰਨ ਦੇ ਬਾਅਦ, ਜਿੰਨਾ ਚਿਰ ਇਸ਼ਨਾਨ ਨਹੀਂ ਨਾ ਕਰਦੇ ਉਹਨਾਂ ਚਿਰ ਤੇ ਅਸੀਂ ਨਾਮ ਜਪਣਾ ਵਾਹਿਗੁਰੂ ਵਾਹਿਗੁਰੂ ਮਨ 'ਚ ਉੱਚੀ ਨਹੀਂ, ਜਦੋਂ ਅਸੀਂ ਬਾਥਰੂਮ ਵੀ ਜਾਂਦੇ ਹਾਂ ਟੋਇਲਟ ਜਾਂਦੇ ਹਾਂ ਉਦੋਂ ਮਨ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਹਿ ਸਕਦੇ, ਉੱਚੀ ਬੋਲ ਕੇ ਨਹੀਂ ਕਰਨਾ ਵਾਹਿਗੁਰੂ ਵਾਹਿਗੁਰੂ। ਕਈ ਉੱਥੇ ਬੈਠੇ ਵੀ ਉੱਚੀ ਉੱਚੀ ਟਾਰਾਂ ਮਾਰਦੇ, ਬੋਲਣ ਨਾਲ ਗੰਦੀ ਹਵਾ ਅੰਦਰ ਜਾਂਦੀ ਹੈ। ਇਸ ਕਰਕੇ ਨਾਮ ਜਪਣ ਕੀ ਸਗਰੀ ਬੇਰਾ, ਨਾਮ ਜਪਣ ਲਈ 24 ਘੰਟੇ ਦਾ ਖੁੱਲ੍ਹ, ਜਦੋਂ ਮਰਜ਼ੀ ਜਪੋ ਅਤੇ ਜਿਵੇਂ ਮਰਜ਼ੀ ਜਪੋ, ਪਰ ਵਿਸ਼ੇਸ਼ ਨਾਮ ਜਪਣ ਲਈ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਬੈਠ ਕੇ ਭਜਨ ਕਰਨ ਦਾ ਜ਼ਿਆਦਾ ਲਾਭ ਹੈ। ਇਸ ਕਰਕੇ ਸਵੇਰੇ ਉੱਠ ਕੇ ਪੰਜ ਵਾਰ ਮੂਲ ਮੰਤਰ ਦਾ ਪਾਠ, ਪੰਜ ਵਾਰ ਵਾਹਿਗੁਰੂ ਮੰਤਰ ਦਾ ਜਾਪ, ਉਹਦੇ ਬਾਅਦ ਜਪਜੀ ਦੀ ਪਹਿਲੀ ਪੌੜੀ ਆਖਰੀ ਪੌੜੀ, ਜਾਪ ਸਾਹਿਬ ਦੀ ਪਹਿਲੀ ਪੌੜੀ ਆਖਰੀ ਪੌੜੀ, ਇਸੇ ਤਰ੍ਹਾਂ ਹੋਰ ਬਾਣੀਆਂ 'ਚੋਂ ਜਿਹੜਾ ਕੋਈ ਸ਼ਬਦ ਆਵੇ ਉਹ ਪੜ੍ਹ ਸਕਦੇ ਟਾਈਮ ਦੇ ਮੁਤਾਬਿਕ। ਕਿਉਂ ਰਹਿਤਨਾਮੇ 'ਚ ਲਿਖਿਆ, ਬਿਨ ਜਪ ਜਾਪ ਜਪੇ ਬਿਨਾਂ ਜੋ ਜੀਵੇ ਪ੍ਰਸ਼ਾਦ। ਜਪਜੀ ਸਾਹਿਬ ਅਤੇ ਜਾਪ ਸਾਹਿਬ ਦਾ ਪਾਠ ਕਰਨ ਤੋਂ ਬਿਨਾਂ ਜਿਹੜਾ ਰੋਟੀ ਖਾਂਦਾ ਉਹ ਬਹੁਤ ਮਾੜਾ ਆਦਮੀ, ਬਹੁਤ ਭੈੜਾ ਆਦਮੀ। ਅਗਲੀ ਤੋਂ ਕਜੇ ਨਹੀਂ ਤੁਹਾਨੂੰ ਸੁਣਾਉਣੀ, ਅਤੇ ਹੋ ਸਕੇ ਤਾਂ ਜਪਜੀ ਜਾਪ ਦਾ ਪਾਠ ਕਰਨਾ ਚਾਹੀਦਾ ਪੂਰਾ ਪੂਰਾ, ਜੇ ਨਹੀਂ ਪੂਰਾ ਕਰ ਸਕਦੇ ਤਾਂ ਪਹਿਲੀ ਪੌੜੀ ਅਤੇ ਆਖਰੀ ਪੌੜੀ, ਇਹ ਪੱਕੀ ਗੱਲ। ਚਲੋ ਹੁਣ ਪਹਿਲੀ ਪੌੜੀ ਆਪਾਂ ਸਾਰੇ ਰਲ ਕੇ ਪੜ੍ਹਦੇ ਹਾਂ। ਇੱਕ ਓਮਕਾਰ ਸਤਿਕਾਰ ਕਰਤਾ ਉੱਚੀ, ਪੰਜ ਵਾਰ ਸਵੇਰੇ ਪੰਜ ਵੇਰਾ ਮੂਲ ਮੰਤਰ
ਪੰਜਵੇਂ ਗੁਰਮੰਤਰ, ਜਪ ਜੀ ਦੀ ਪਹਿਲੀ ਪੌੜੀ, ਜਪ ਜੀ ਦੀ ਆਖਰੀ ਪੌੜੀ, ਜਾਪ ਸਾਹਿਬ ਦੀ ਪਹਿਲੀ ਪੌੜੀ, ਜਾਪ ਸਾਹਿਬ ਦੀ ਆਖਰੀ ਪੌੜੀ, ਇੰਨੀ ਕਰਕੇ ਦਸਾਂ ਪਾਤਸ਼ਾਹੀਆਂ ਦੇ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਹੋਈਆਂ ਭੁੱਲਾਂ ਗਲਤੀਆਂ ਮਾਫ਼ ਕਰਨੀਆਂ, ਕਾਰਜ ਰਾਸ ਕਰਨੇ, ਇਸ ਤਰ੍ਹਾਂ ਦੀ ਅਰਦਾਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ। ਜਿੰਨੇ ਵੀ ਨਸ਼ੇ ਕਰਨ ਵਾਲੇ ਲੋਕ ਨੇ ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਉਂ ਜਿਹੜੇ ਸੁੱਖਾ ਪੀਂਦੇ ਨੇ, ਜਿਹੜੇ ਪੋਸਤ ਪੀਂਦੇ ਨੇ, ਜਿਹੜੇ ਅਫੀਮ ਖਾਂਦੇ ਨੇ, ਜਿਹੜੇ ਡੋਡੇ ਪੀਂਦੇ, ਉਹ ਗੁੱਸੇ ਹੋ ਜਾਣਗੇ, ਪਰ ਅਸੀਂ ਨਹੀਂ ਖਾਣਾ। ਇਹ ਤੁਸੀਂ ਦੇਖੋ ਕਿ ਅਸੀਂ ਅਜੇ ਬਚ ਕੇ ਰਾਜੇ ਪੜ੍ਹਾਈ ਕਰਨੀ ਹੈ, ਜਾਂ ਤੁਸੀਂ ਰਿਟਾਇਰਮੈਂਟ 'ਚ ਨਾ, ਪੜ੍ਹਨਾ ਕੁਛ ਨਹੀਂ, ਕਰਨਾ ਕੁਛ ਨਹੀਂ, ਵਿਹਲੇ ਫਿਰਨਾ, ਚੋਰੀਆਂ ਕਰਨੀਆਂ, ਉਹ ਜੋ ਮਰਜ਼ੀ ਕਰੇ। ਜਿਹਨੇ ਅਜੇ ਸਕੂਲੇ ਜਾਣਾ, ਪੜ੍ਹਨਾ, ਟਾਈਮ ਨਾ, ਉਹਨੂੰ ਕੋਈ ਵੀ ਨਸ਼ਾ ਨਹੀਂ ਕਰਨਾ ਚਾਹੀਦਾ, ਚੋਰੀ ਨਹੀਂ ਕਰਨੀ, ਹੋਰ ਗਲਤ ਕੰਮ ਨਹੀਂ ਕਰਨੇ, ਇਹ ਸਾਰੀਆਂ ਗੱਲਾਂ ਤੋਂ ਬਚ ਕੇ ਰਹਿਣਾ। ਹੁਣ ਜੇ ਸਾਨੂੰ ਫਿਰ ਟਾਈਮ ਮਿਲਿਆ ਤਾਂ ਫਿਰ ਆਵਾਂਗੇ, ਨਹੀਂ ਤਾਂ ਸਾਡੀ ਇੰਨੀ ਸੇਵਾ ਪ੍ਰਵਾਨ ਕਰ ਲੈਣੀ। ਹਾਂ, ਵਾਹਿਗੁਰੂ ਜੀ ਕਾ ਖਾਲਸਾ।